तुहानू खालिस्तानी कह के डंग सरदा वह कह लो, तुहानू पाकिस्तान दे पिट्ठू आई एस आई दे एजेंट जिहड़ा भी कुछ कह के डंग सरदा सार लो, पर पंजाब दे पुत आप दे पाणियां दी राखी लई किसे भी हद तक जाणगे। दिल्ली वालियां दी इह फितरत आ, निशाना उहनां दा कि असीं पंजाब दे पाणी लुट के पंजाब नूं बंजर बनाउणा। पंजाब दे खाड़कू योधिया ने यह दुनिया नूं जचा दिता, पंजाब दे किसे बंदे च इन्नी जुरत नहीं हैगी कि वह कह दे कि जी पंजाब दे पाणी लुट लो असीं तुहाडे नाल आ, कि जिहड़ा चढ़ के आया बख्शिया असीं है नहीं पंजाब दे लोकां नूं। खास तौर पर सिख भाईचारे का दबाव आ, ये उहदी करके कैप्टन नूं ते बादल नूं बदलना पै रहा, नहीं ये तो मिंट लाउण भी सानू तां जी कुर्सी दे दिओ, मुख्यमंत्री बना दिओ जां गवर्नर बना दिओ, पाणी पूणी जिवें मर्जी लुट्टी चलो। रायपेरियन सिद्धांत अनुसार पंजाब दे पाणियां उत्ते हरियाणे दा, राजस्थान दा जां किसी भी होर दा हक नहीं बनता। जिहड़े मतां दिंदे रहिंदे ने कि खालिस्तान की गल ना छेड़ो, कि असीं हुण तिकर खालिस्तान का विरोध करके बहुत माड़ा किया, सो कैप्टन अमरिंदर सिंह होवे जां कोई होर होवे, ये सारे तो इस खेड दे विच प्लेयर ने, असल तो दिल्ली की मर्जी है। असी तो यही बेनती करांगे कि जे अग नाल खेडोगे तो फिर हाथ थोड़े भी सड़नगे। कांग्रेस पार्टी वह पार्टी आ जिहदी प्रधानमंत्री इंदिरा गांधी कपूरी नहर का टक जिदा लाउण आई सी, वो जिहड़े पोस्टर इश्तहार छपे सी उहदे उत्ते कैप्टन अमरिंदर सिंह की भी फोटो नाल लगी हुई सी। फिर बब्बर खालसा ने जुलाई 1990 दे विच एस वाई एल का जिहड़ा दफ्तर चंडीगढ़ दे विच उत्थे एक्शन करके उदों बाद यह नहर का काम रुके। सिंघां ने यह दर्शा दिता कि पंजाब दे पाणी असीं ऐ नहीं लुट्टे जाण दिंदे, इहदे लई सिर दित्ते भी जा सकदे आ, सिर लै भी जा सकदे आ। ये वो पंजाब आ जिथे सगे भरा दा गाटा लाउण लग्या किरक नहीं करदे बगाने पुत, इत्थे पंजाब दे पाणी लुट्टण दीआं जिहड़ीआं ब्यौंतां बना रहे ने इहनां नूं ये दस देना चाहुंदे आ, साडी सारा अग नूं हत्थ पाउंगे ना ते असीं भी खैर नहीं करनी। हिंदू शिव सेना हिंदू कट्टड़पंथी बड़ियां जमातां तुरियां फिरदियां ने, असीं आस करांगे क्योंकि तुसीं बड़ी इस गल ते दमगजे मारदे हो जिहड़े हिंदू कट्टड़पंथी आ, भी असीं बड़ी वड्डी तोप आ, आओ मैदान दे विच दिल्ली वालां नाल सांझे तौर ते लड़ीए। ये तो बेचारे उ दिन कट्टियां करन इत्थे रहिंदे ने, इन्हां दे इन्हां दीआं लत्तां च इन्नी जान कित्थे, ये तो बेचारे एवें दिल्ली दरबार के कहण ते सिक्योरिटियां सगाटियां लाउण लई नज़ारे जे लैंदे फिरदे। अपना राज भाग रहा काबल तो कंधार तो लैके वह पठान तक अपने झंडे झूलते, सो साडा अजे वह मच नहीं मरिया। कहिंदे धर्म निरपक्ष मुल्क आ, पर पता नहीं किहो जिहा धर्म निरपक्ष आ जिथे कल्ले हिंदू धर्म नूं खुल ला के बाकी धर्मां दे फट्टे चक्की चलो। ਉਹੀ ਲੌਂਗੋਵਾਲ ਉੱਥੇ ਕਪੂਰੀ ਵਾਲੇ ਮੋਰਚੇ ਦੇ ਲਾਉਣ ਦੇ ਬਿਲਕੁਲ ਉਲਟ ਭੁਗਤ ਕੇ ਆਇਆ, ਕਹਿੰਦਾ ਪਾਣੀ ਲੈ ਲਓ ਜੀ, ਫਿਰ ਤੋਂ ਇੰਨੇ ਬੰਦੇ ਕਾਹਤੋਂ ਮਰਵਾਏ ਦਰਬਾਰ ਸਾਹਿਬ 'ਤੇ ਅਟੈਕ ਕਿਹੜੀ ਖੁਸ਼ੀ 'ਚ ਕਰਵਾ ਦਿੱਤਾ ਬਈ। ਪੰਜਾਬ ਦੇ ਤਮਾਮ ਮਸਲੇ ਹਨ, ਪਰ ਅੱਜ ਅਸੀਂ ਪੰਜਾਬ ਦੇ ਪਾਣੀਆਂ ਦੇ ਉੱਪਰ ਐਸ ਵਾਈ ਐਲ ਨਹਿਰ ਦੇ ਮਸਲੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਭਾਈ ਸਰਬਜੀਤ ਸਿੰਘ ਘੁਮਾਨ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਘੁਮਾਨ ਸਾਹਿਬ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਪਟਨ ਅਮਰਿੰਦਰ ਸਿੰਘ ਦੀ ਐਸ ਵਾਈ ਐਲ ਦੇ ਮਸਲੇ ਦੇ ਉੱਪਰ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਲ ਕੱਲ੍ਹ ਇੱਕ ਬੈਠਕ ਹੋਈ, ਉਸ ਦੇ ਵਿੱਚ ਕੀ ਪੂਰਾ ਮਸਲਾ ਕੀ ਆ? ਦੇਖੋ, ਪੰਜਾਬ ਦੇ ਦਰਿਆਈ ਪਾਣੀ ਲੁੱਟ ਕੇ ਪੰਜਾਬ ਨੂੰ ਬੰਜਰ ਬਣਾਉਣ ਦੀ ਜਿਹੜੀ ਇੱਕ ਬਹੁਤ ਕੋਝੀ ਸਾਜ਼ਿਸ਼ ਆ, ਉਹ ਦਿੱਲੀ ਤੋਂ ਚੱਲ ਰਹੀ ਆ, ਅਤੇ 1947 ਤੋਂ ਹੀ ਜਿਹੜੀ ਇੱਕ ਫਿਤਰਤ ਬ੍ਰਾਹਮਣਵਾਦੀ ਲੋਕਾਂ ਦੀ ਚੱਲ ਰਹੀ ਆ ਕਿ ਪੰਜਾਬ ਨੂੰ ਬਰਬਾਦ ਕਰਨਾ, ਇੱਥੇ ਵੱਸਦੇ ਲੋਕਾਂ ਨੂੰ ਉਜਾੜਨਾ, ਉਹਦੇ ਤਹਿਤ ਪੰਜਾਬ ਦੇ ਪਾਣੀ ਲੁੱਟਣ ਦੀ ਇੱਕ ਗੱਲ ਵੀ ਨਾਲ ਦੀ ਨਾਲ ਪਹਿਲੇ ਦਿਨ ਤੋਂ ਚੱਲਦੀ ਆ ਰਹੀ ਆ 1947 ਤੋਂ। ਫੌਰਨ ਬਾਅਦ ਇਹ ਸਾਜ਼ਿਸ਼ਾਂ ਜਿਹੜੀਆਂ ਨੰਗੀਆਂ ਹੋ ਗਈਆਂ ਸੀ, ਅਤੇ ਹੁਣ ਇਹ ਜਿਹੜਾ ਘਟਨਾਕ੍ਰਮ ਸਿਖਰ 'ਤੇ ਗਿਆ ਜਦੋਂ ਉਹ ਜਦੋਂ ਇੰਦਰਾ ਗਾਂਧੀ ਕਪੂਰੀ ਨਹਿਰ ਦੇ ਵਿੱਚ ਕਪੂਰੀ ਪਿੰਡ ਦੇ ਵਿੱਚ ਸਤਲੁਜ ਜਮਨਾ ਲਿੰਕ ਨਹਿਰ ਦਾ ਟੱਕ ਲਾਉਣ ਆਈ, ਅਤੇ ਇੱਧਰੋਂ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਗਵਾਈ ਹੇਠ ਧਰਮ ਯੁੱਧ ਮੋਰਚਾ 1982 'ਚ ਸ਼ੁਰੂ ਕੀਤਾ। ਪਹਿਲਾਂ ਇਹਨੂੰ ਕਪੂਰੀ ਨਹਿਰ ਦਾ ਮੋਰਚਾ ਕਹਿੰਦੇ ਸੀ ਕਿਉਂਕਿ ਕਪੂਰੀ ਨਾਂ ਦੇ ਥਾਂ ਦੇ ਉੱਤੇ ਇਹ ਮੋਰਚਾ ਲੱਗਿਆ ਸੀਗਾ, ਬਾਅਦ 'ਚ ਇਹ ਧਰਮ ਯੁੱਧ ਮੋਰਚੇ 'ਚ ਬਦਲ ਗਿਆ। ਬਾਅਦ ਵਿੱਚ 1984 ਦੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਇਹ ਖਾਲਿਸਤਾਨ ਦੀ
ਲੜਾਈ ਦੇ ਨਾਂ ਦੇ ਉੱਤੇ, ਸੰਘਰਸ਼ ਦੇ ਨਾਂ ਦੇ ਉੱਤੇ ਜਾਣਿਆ ਜਾਣ ਲੱਗਾ। ਸੋ ਅੱਜ ਜਿਹੜਾ ਖਾੜਕੂਵਾਦ ਖਾਲਿਸਤਾਨ ਦੀ ਲਹਿਰ ਆਪਾਂ ਸਾਰੇ ਸ਼ਬਦ ਵਰਤਦੇ ਹਾਂ, ਇਹਦੀ ਜਿਹੜੀ ਅਸਲੀ ਜੜ੍ਹ ਵਾ ਉਹ ਪੰਜਾਬ ਦੇ ਪਾਣੀਆਂ ਨੂੰ ਲੁੱਟੇ ਜਾਣ ਦੀ ਕਹਾਣੀ 'ਚੋਂ ਨਿਕਲਦੀ ਆ। ਦਿੱਲੀ ਵਾਲਿਆਂ ਦੀ ਇਹ ਫਿਤਰਤ ਆ, ਇਹ ਉਹਨਾਂ ਦੀ ਨਿਸ਼ਾਨਾ ਉਹਨਾਂ ਦਾ ਕਿ ਅਸੀਂ ਪੰਜਾਬ ਦੇ ਪਾਣੀ ਲੁੱਟ ਕੇ ਪੰਜਾਬ ਨੂੰ ਬੰਜਰ ਬਣਾਉਣਾ। ਪਰ ਪੰਜਾਬ ਦੀ ਧਰਤੀ ਆ, ਜਾਂ ਕਿਸੇ ਇੱਕ ਸਧਾਰਨ ਜਿਹੜਾ ਜਾਨਵਰ ਆ, ਚਿੜੀ ਆ ਨਿੱਕੀ ਜੀ, ਉਹਦੇ ਆਲ੍ਹਣੇ ਦੇ ਵਿੱਚ ਹੱਥ ਪਾਈਏ, ਉਹਦੇ ਬੋਟ ਜਿਹੜੇ ਚਿੜੀਆਂ ਦੇ ਬੱਚੇ ਹੁੰਦੇ ਆ, ਉਹਨੂੰ ਖਤਰਾ ਮਹਿਸੂਸ ਹੋਵੇ ਤਾਂ ਚਿੜੀ ਉਹਦੇ ਲਈ ਵੀ ਲੜ ਪੈਂਦੀ ਹੈ। ਤੋ ਜਦੋਂ ਸਾਡੀ ਧਰਤੀ ਦਾ ਤਾਂ ਇਤਿਹਾਸ ਹੀ ਇਹ ਆ, ਪਿਛਲੇ 5-7 ਹਜ਼ਾਰ ਸਾਲ ਦੇ ਇਤਿਹਾਸ 'ਤੇ ਨਜ਼ਰ ਮਾਰ ਕੇ ਕੋਈ ਵੀ ਦੇਖ ਸਕਦਾ ਕਿ ਜਿਹੜਾ ਚੜ੍ਹ ਕੇ ਆਇਆ ਬਖਸ਼ਿਆ ਸੀ ਹੈ ਨਹੀਂ ਪੰਜਾਬ ਦੇ ਲੋਕਾਂ ਨੇ। 5 ਹਜ਼ਾਰ ਸਾਲ ਦੇ ਇਤਿਹਾਸ ਤੋਂ ਅਸੀਂ ਪ੍ਰੇਰਨਾ ਲੈ ਕੇ ਆਹ ਜਿਹੜਾ ਪਿਛਲਾ ਪੰਜਾਬ ਦੇ ਪਾਣੀਆਂ ਦਾ ਮਸਲਾ ਚੱਲਿਆ, ਇਹਦੇ ਵਿੱਚ ਤੇਗਾਂ ਮਾਰੀਆਂ, ਬੜੇ ਸਿਰ ਲਏ ਨੇ, ਬੜੇ ਸਿਰ ਦਿੱਤੇ ਨੇ, ਸਿੰਘਾਂ ਨੇ ਕੋਈ ਕਸਰ ਨਹੀਂ ਛੱਡੀ, ਅਤੇ ਪੰਜਾਬ ਦੇ ਪਾਣੀ ਲੁੱਟੇ ਜਾਣ ਦੀ ਜਿਹੜੀ ਉਹਨਾਂ ਦੀ ਬਿਰਤੀ ਸੀ ਉਹਦੇ ਸਾਹਮਣੇ ਗੁਰੂ ਦਾ ਖਾਲਸਾ ਹਿੱਕ ਡਾਹ ਕੇ ਖੜ੍ਹਿਆ। ਅਤੇ ਅਸੀਂ ਆਪਦੇ ਖੂਨ ਦੇ ਨਾਲ ਇੱਕ ਗੱਲ ਸਥਾਪਿਤ ਕਰ ਚੱਲੇ ਹਾਂ, ਅਸੀਂ 1990 ਤੋਂ ਬਾਅਦ ਇੱਕ ਚਮਚਾ ਵੀ ਸੀਮੈਂਟ ਦਾ ਉੱਥੇ ਲੱਗਣ ਨਹੀਂ ਦਿੱਤਾ, ਪੰਜਾਬ ਦੇ ਜਿਹੜਾ ਸਤਲੁਜ ਜਮਨਾ ਲਿੰਕ ਨਹਿਰ ਸੀ। ਉਲਟਾ ਉਸ ਅਕਾਲੀ ਦਲ ਨੂੰ ਜਿਹਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਹਰਿਆਣੇ ਤੋਂ ਚੈੱਕ ਸਵੀਕਾਰ ਕਰਕੇ ਕਿ ਅਸੀਂ ਨਹਿਰ ਬਣਾ ਕੇ ਦਿੰਦੇ ਹਾਂ, 1 ਕਰੋੜ ਰੁਪਏ ਦਾ ਚੈੱਕ ਸੀ ਜਿਹੜਾ, ਉਹ ਖੁਦ ਚੈੱਕ ਵਾਪਸ ਕੀਤਾ। ਉਹ ਨਹਿਰ ਜਿਹੜੀ SYL ਬਣਾਈ, ਉਹ 75% ਜੇ ਨਹਿਰ ਬਣੀ ਸੀ ਉਹ ਅਕਾਲੀਆਂ ਦੇ ਰਾਜ ਵਿੱਚ ਹੀ ਬਣੀ ਸੀ, ਬਰਨਾਲਾ ਸਰਕਾਰ ਮੌਕੇ। ਉਹਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹੀ, ਖੁਦ ਇੱਕ ਅਕਾਲੀ ਨੇ ਹੀ ਉਸ ਨਹਿਰ ਨੂੰ ਪੱਟ ਕੇ ਲੋਕਾਂ ਨੂੰ ਜ਼ਮੀਨ ਪਿਛਲੇ ਜਦੋਂ ਉਹਨਾਂ ਦਾ ਮੁੱਖ ਮੰਤਰੀ ਦਾ ਘਰ ਸੀ ਉਹ ਵਾਪਸ ਕੀਤੀ। ਇਕੱਲੇ ਅਕਾਲੀਆਂ ਨੂੰ ਥੁੱਕ ਕੇ ਚੱਟਣ ਲਈ ਮਜਬੂਰ ਨਹੀਂ ਕੀਤਾ, ਪੰਜਾਬ ਦੇ ਖਾੜਕੂ ਯੋਧਿਆਂ ਨੇ ਇਹ ਦੁਨੀਆ ਨੂੰ ਜਚਾ ਦਿੱਤਾ। ਪੰਜਾਬ ਦੇ ਕਿਸੇ ਬੰਦੇ 'ਚ ਇੰਨੀ ਜ਼ੁਰਤ ਨਹੀਂ ਹੈਗੀ ਕਿ ਉਹ ਕਹਿ ਦੇਵੇ ਕਿ ਜੀ ਪੰਜਾਬ ਦੇ ਪਾਣੀ ਲੁੱਟ ਲਓ, ਅਸੀਂ ਤੁਹਾਡੇ ਨਾਲ ਹਾਂ। ਜਿਹੜੇ ਕਾਂਗਰਸੀ ਸੀ, ਸਭ ਤੋਂ ਵੱਧ ਜ਼ਾਲਮ ਅਤੇ ਬੁੱਚੜ ਮੰਨਿਆ ਗਿਆ ਵਾ ਬੇਅੰਤਾ। ਬੇਅੰਤ ਸਿੰਘ ਦੇ ਰਾਜ ਵਿੱਚ ਇੱਕ ਵਾਰੀ ਜਮੁਨਾ ਦਰਿਆ ਦੇ ਪਾਣੀਆਂ ਦੀ ਵੰਡ ਲਈ ਮੀਟਿੰਗ ਹੋ ਰਹੀ ਸੀ, ਪੰਜਾਬ ਨੂੰ ਸੱਦਾ ਨਹੀਂ ਆਇਆ। ਉਸ ਮੌਕੇ ਪੰਜਾਬ ਦੇ ਸਿੰਚਾਈ ਮੰਤਰੀ ਹਰਚਰਨ ਸਿੰਘ ਬਰਾੜ ਹੁੰਦੇ ਸੀ। ਹਰਚਰਨ ਸਿੰਘ ਬਰਾੜ ਨੇ ਸਿੰਚਾਈ ਮੰਤਰੀ ਹੁੰਦਿਆਂ ਕੇਂਦਰ ਸਰਕਾਰ ਨੂੰ ਫਿਰ ਇੱਕ ਲੈਟਰ ਲਿਖਿਆ ਸੀ, ਬੇਅੰਤ ਸਿੰਘ ਦੇ ਰਾਜ ਦੀ ਗੱਲ ਆ ਇਹ। ਉਹਦੇ ਵਿੱਚ ਲਿਖਿਆ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਦਿੱਲੀ, ਰਾਜਸਥਾਨ, UP, ਹਰਿਆਣਾ ਅਤੇ ਇਹ ਸਾਰੇ ਰਾਜ ਮਿਲ ਕੇ ਜਮੁਨਾ ਦੇ ਪਾਣੀਆਂ 'ਤੇ ਇੱਕ ਮੀਟਿੰਗ ਕਰਕੇ ਹਟੇ ਹੋ, ਤੁਸੀਂ ਪੰਜਾਬ ਨੂੰ ਸੱਦਿਆ ਨਹੀਂ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਜਮੁਨਾ ਦਰਿਆ ਦੇ ਪਾਣੀਆਂ ਉੱਤੇ ਪੰਜਾਬ ਦਾ ਕੋਈ ਹੱਕ ਹੀ ਨਹੀਂ ਬਣਦਾ, ਜਮੁਨਾ ਦਰਿਆ ਕਿੱਡੀ ਦੂਰ ਵਗਦਾ, ਅਤੇ ਵਾਕਈ ਪੰਜਾਬ ਦਾ ਹੱਕ ਨਹੀਂ ਬਣਦਾ। ਰਾਏਪੇਰੀਅਨ ਸਿਧਾਂਤ ਅਨੁਸਾਰ, ਰਾਏਪੇਰੀਅਨ ਸਿਧਾਂਤ ਇਹ ਆ ਕਿ ਦੁਨੀਆ ਭਰ ਦੇ ਵਿੱਚ ਇਹ ਸਿਧਾਂਤ ਮੰਨਿਆ ਜਾਂਦਾ ਸਾਰੇ ਮੁਲਕਾਂ 'ਚ, ਵੀ ਜਿਹੜਾ ਵੀ ਕੋਈ ਖਣਿਜ ਪਦਾਰਥ ਹੈ ਜਿਸ ਖਿੱਤੇ 'ਚੋਂ ਨਿਕਲਦਾ ਉਸ ਖਿੱਤੇ ਵਿੱਚ ਵੱਸਦੇ ਲੋਕਾਂ ਦਾ ਸਭ ਤੋਂ ਪਹਿਲਾਂ ਉਹਦੇ 'ਤੇ ਹੱਕ ਆ। ਜਿਵੇਂ ਸੰਗਮਰਮਰ ਰਾਜਸਥਾਨ ਦੇ ਵਿੱਚ ਪੱਥਰ ਜਿਹੜਾ ਹੈਗਾ ਮਿਲਦਾ ਤਾਂ ਉੱਥੋਂ ਦਾ ਲੋਕਾਂ ਦਾ ਸਭ ਤੋਂ ਪਹਿਲਾਂ ਹੱਕ ਆ। ਝਾਰਖੰਡ, ਉੜੀਸਾ, ਬਿਹਾਰ, ਬੰਗਾਲ ਵੱਲ ਕੋਲਾ ਮਿਲਦਾ, ਅਬਰਕ ਮਿਲਦਾ, ਹੋਰ ਕਈ ਖਣਿਜ ਨੇ, ਉਹ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਦਾ ਹੱਕ ਮੰਨਿਆ ਜਾਂਦਾ। ਪੰਜਾਬ ਦੇ ਦਰਿਆਵਾਂ ਦੇ ਉੱਤੇ ਇਵੇਂ ਹੀ ਰਾਏਪੇਰੀਅਨ ਸਿਧਾਂਤ ਅਨੁਸਾਰ ਸਾਡਾ ਸਭ ਤੋਂ ਪਹਿਲਾਂ ਹੱਕ ਆ, ਕਿਉਂਕਿ ਜਿਹੜੇ ਪੰਜਾਬ ਦੇ ਦਰਿਆ ਨੇ ਜਦੋਂ ਉਹਨਾਂ 'ਚ ਹੜ੍ਹ ਆਉਂਦੇ ਨੇ ਸਭ ਤੋਂ ਵੱਧ ਨੁਕਸਾਨ ਕੰਢੇ 'ਤੇ ਵੱਸਦੇ ਪੰਜਾਬ ਦੇ ਲੋਕਾਂ ਦਾ ਹੁੰਦਾ। ਸੋ ਪੰਜਾਬ ਦੇ ਦਰਿਆਵਾਂ ਦੇ ਉੱਤੇ ਸਾਡਾ ਹੱਕ ਆ, ਯਮੁਨਾ ਦਰਿਆ ਦੇ ਉੱਤੇ ਸਾਡਾ ਹੱਕ ਨਹੀਂ ਬਣਦਾ, ਕਿਉਂਕਿ ਯਮੁਨਾ ਦਰਿਆ ਦੇ ਕੰਢੇ 'ਤੇ ਵੱਸਦੇ ਲੋਕਾਂ ਦਾ ਹੱਕ ਵਾਰ ਹੈ ਆਪਣੇ ਸਿਧਾਂਤ ਅਨੁਸਾਰ। ਤਾਂ ਉਸ ਟਾਈਮ ਪੰਜਾਬ ਸਰਕਾਰ ਵੱਲੋਂ ਹਰਚਰਨ ਸਿੰਘ ਬਰਾੜ ਨੇ, ਜਿਹੜਾ ਕਿ ਬਾਅਦ 'ਚ ਮੁੱਖ ਮੰਤਰੀ ਵੀ ਬਣਿਆ ਬੇਅੰਤੇ ਦੇ ਮਰਨ ਤੋਂ ਬਾਅਦ, ਉਹਨੇ ਇਹ ਗੱਲ ਔਨ ਰਿਕਾਰਡ ਲਿਖ ਕੇ ਕਹੀ ਕਿ ਜਿਵੇਂ ਯਮੁਨਾ ਦਰਿਆ ਦੇ ਪਾਣੀਆਂ ਉੱਤੇ ਸਾਡਾ ਕੋਈ ਹੱਕ ਨਹੀਂ ਬਣਦਾ, ਇਵੇਂ ਹੀ ਰਾਏਪੇਰੀਅਨ ਸਿਧਾਂਤ ਅਨੁਸਾਰ ਪੰਜਾਬ ਦੇ ਪਾਣੀਆਂ ਉੱਤੇ ਹਰਿਆਣੇ ਦਾ, ਰਾਜਸਥਾਨ ਦਾ ਜਾਂ ਕਿਸੇ ਵੀ ਹੋਰ ਦਾ ਹੱਕ ਨਹੀਂ ਬਣਦਾ। ਇਹ ਗੱਲ ਜਿਹੜੀ ਸੀ ਉਸ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਮੂੰਹ ਤੋਂ ਕਹਾਈ ਕਿਹਨੇ? ਇਹ ਅਸੀਂ ਕਹਾਈ ਪੰਜਾਬ ਦੇ ਸਿੱਖਾਂ ਨੇ, ਪੰਜਾਬ ਦੇ ਲੋਕਾਂ ਨੇ, ਜਿਨ੍ਹਾਂ ਨੇ ਪੈਰ ਗੱਡ ਕੇ ਇਸ ਲੁੱਟ ਦਾ ਵਿਰੋਧ ਕੀਤਾ ਸੀ। ਫਿਰ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹਦੀ CM ਪ੍ਰਧਾਨ ਮੰਤਰੀ ਇੰਦਰਾ ਗਾਂਧੀ ਕਪੂਰੀ ਨਹਿਰ ਦਾ ਟੱਕ ਜਿੱਦਾਂ ਲਾਉਣ ਆਈ ਸੀ, ਉਹ ਜਿਹੜੇ ਪੋਸਟਰ ਇਸ਼ਤਿਹਾਰ ਛਪੇ ਸੀ ਉਹਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦੀ ਵੀ ਫੋਟੋ ਨਾਲ ਲੱਗੀ ਹੋਈ ਸੀ, ਇੰਦਰਾ ਗਾਂਧੀ ਦੇ ਨਾਲ।
ਤੇ ਉਸੇ ਕੈਪਟਨ ਅਮਰਿੰਦਰ ਸਿੰਘ ਨੂੰ 2004 ਦੇ ਵਿੱਚ ਅਸੈਂਬਲੀ ਦੇ ਵਿੱਚ ਸਾਰੇ ਅਸੈਂਬਲੀ ਦੇ ਵਿੱਚ ਮੈਂਬਰਾਂ ਨੂੰ ਸੱਦ ਕੇ ਮੈਂਬਰ ਪਾਰਲੀਮੈਂਟ ਜਿਹੜੇ MLA ਸੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਪੰਜਾਬ ਸਾਰੇ ਸਮਝੌਤੇ ਰੱਦ ਕਾਨੂੰਨ ਬਣਾਉਣਾ ਪਿਆ, ਪਾਸ ਕਰਨਾ ਪਿਆ। ਅਤੇ ਇਹ ਉਸ ਕਾਂਗਰਸ ਦਾ ਹੀ ਮੁੱਖ ਮੰਤਰੀ ਆ ਜਿਹਨੇ ਉਦੋਂ ਨਹਿਰ ਦਾ ਟੱਕ ਲਾਇਆ ਸੀ। ਅਤੇ ਨਹੀਂ, ਇਹ ਨਹਿਰ ਬਣਨੀ ਸੀ ਜੇ ਅਸੀਂ ਨਾ ਰੋਕਦੇ, ਪੰਜਾਬ ਦੇ ਲੋਕ ਨਾ ਰੋਕਦੇ, ਜੰਡਾਰੂ ਵੀਰ ਨਾ ਰੋਕਦੇ, ਭਾਈ ਬਲਵਿੰਦਰ ਸਿੰਘ ਜਟਾਣੇ ਹੋਣੀ ਨਾ ਰੋਕਦੇ, ਭਾਈ ਰਾਜਸਥਾਨੀ ਹੋਣੀ, ਭਾਈ ਗੁਰਜੰਟ ਸਿੰਘ ਰਾਜਸਥਾਨੀ ਹੋਣੀ ਅਤੇ ਹੋਰ ਸੂਰਮੇ। ਸੋ ਜਿਹੜਾ ਜਿਹੜਾ ਵੀ ਬੰਦਾ ਹੁਣ ਤੱਕਰ ਪੰਜਾਬ ਦੇ ਪਾਣੀ ਲੁੱਟੇ ਜਾਣ ਵਾਲੀ ਇਸ ਖੇਡ ਦੇ ਵਿੱਚ ਲੁੱਟੇ ਜਾਣ ਦੇ ਹੱਕ 'ਚ ਰਿਹਾ, ਸਿੰਘਾਂ ਨੇ ਬਖਸ਼ਿਆ ਨਹੀਂ। ਅਤੇ ਜਿਹੜਾ ਜਿਹੜਾ ਪੰਜਾਬ ਦੇ ਪਾਣੀ ਪਹਿਲਾਂ ਲੁੱਟੇ ਜਾਣ ਦੇ ਹੱਕ 'ਚ ਸੀਗਾ, ਬਾਅਦ ਵਿੱਚ ਉਹਨੂੰ ਉਹਦਾ ਸਟੈਂਡ ਬਦਲ ਲਈ ਮਜਬੂਰ ਕੀਤਾ, ਉਹ ਵੀ ਸਿੰਘਾਂ ਦੇ ਸਟੈਂਡ ਨਹੀਂ, ਸਿੰਘਾਂ ਨੇ ਇਹ ਦਰਸਾ ਦਿੱਤਾ ਕਿ ਪੰਜਾਬ ਦੇ ਪਾਣੀ ਅਸੀਂ ਐਂ ਨਹੀਂ ਲੁੱਟੇ ਜਾਣ ਦਿੰਦੇ, ਇਹਦੇ ਲਈ ਸਿਰ ਦਿੱਤੇ ਵੀ ਜਾ ਸਕਦੇ ਆ, ਸਿਰ ਲੈ ਵੀ ਜਾ ਸਕਦੇ ਆ। ਸਾਡੇ ਦਰਿਆਈ ਪਾਣੀ ਸਾਡੀ ਸ਼ਾਹ ਰਗਵਾ, ਅਤੇ ਜੇ ਸਾਡੀ ਸਾਹ ਲੈਣ ਵਾਲੀ ਰਗ ਦੇ ਉੱਤੇ ਕੋਈ ਵਾਰ ਕਰੂਗਾ ਤਾਂ ਅਸੀਂ ਇੰਨੇ ਕੁ ਜੋਗੇ ਸੱਚੇ ਪਾਤਸ਼ਾਹ ਨੇ ਜ਼ਰੂਰ ਕੀਤੇ ਹੋਏ ਹਾਂ ਕਿ ਮਰਦੇ ਮਰ ਜਾਵਾਂਗੇ ਪਰ ਪੰਜਾਬ ਦੇ ਪਾਣੀ ਲੁੱਟੇ ਨਹੀਂ ਜਾਣ ਦੇਵਾਂਗੇ। ਇਹ ਗੱਲ ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਚੰਗੀ ਤਰ੍ਹਾਂ ਸਮਝਦਾ, ਸਮਝ ਤਾਂ ਅਕਾਲੀ ਵੀ ਗਏ ਜਿਹੜੇ ਚੈੱਕ ਲੈਂਦੇ ਫਿਰਦੇ ਸੀ। ਹੁਣ ਕੈਪਟਨ ਅਮਰਿੰਦਰ ਸਿੰਘ 2004 ਦੇ ਵਿੱਚ ਪੰਜਾਬ ਸਾਰੇ ਸਮਝੌਤੇ ਰੱਦ ਕਾਨੂੰਨ ਕਰਨ ਪਾਸ ਕਰਨ ਤੋਂ ਬਾਅਦ ਉਹ ਤਾਂ ਇਹੀ ਉਹਦਾ ਸਟੈਂਡ ਆ ਕਿ ਜੀ ਪੰਜਾਬ ਦੇ ਕੋਲ ਹੁਣ ਓਨਾ ਪਾਣੀ ਹੈ ਹੀ ਨਹੀਂ, ਜਿਹੜਾ ਉਹਨੇ ਕੱਲ੍ਹ ਵੀ ਗੱਲ ਕਹੀ ਆ ਕਿ ਸਾਰੇ ਪਾਣੀਆਂ ਦੀ ਅਸੈਸਮੈਂਟ ਦੁਬਾਰਾ ਕਰਾ ਲਓ ਜੀ, ਮੁਲਾਂਕਣ ਕਰਾ ਲਓ ਪਾਣੀ ਦਾ ਅਤੇ ਫਿਰ ਆਪਾਂ ਅਗਲੀ ਗੱਲ ਕਰ ਲਾਂਗੇ। ਪਰ ਅਸੀਂ ਸਮਝਦੇ ਹਾਂ ਕਿ ਉਹ ਇਹ ਗੱਲ ਕਹਿ ਕੇ ਵੀ ਧੋਖਾ ਕਰ ਰਿਹਾ। ਪੰਜਾਬ ਸਾਰੇ ਸਮਝੌਤੇ ਰੱਦ ਕਾਨੂੰਨ ਜਦੋਂ 2000 'ਚ ਪਾਸ ਕਰਾਇਆ ਸੀ ਉਦੋਂ ਵੀ ਉਹਨੇ ਧੋਖਾ ਕੀਤਾ ਸੀ, ਜਿਹੜਾ ਉਹਨੇ ਉਹ 'ਚ ਧਾਰਾ 5 ਦੇ ਅਧੀਨ ਇਹ ਲਿਖਤਾ ਸੀਗਾ ਕਿ ਜਿਹੜਾ ਪਾਣੀ ਹਰਿਆਣੇ ਅਤੇ ਰਾਜਸਥਾਨ ਨੂੰ ਪਹਿਲਾਂ ਜਾ ਰਿਹਾ ਉਹ ਜਾਂਦਾ ਰਹੂਗਾ, ਜਦੋਂ ਕਿ ਜਦੋਂ ਉਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ ਦੇਣਾ ਕਾਹਤੋਂ ਆ। ਕਹਿੰਦੇ ਜੀ ਚੰਗੇ ਗੁਆਂਢੀ ਦੀ ਹੈਸੀਅਤ ਵਿੱਚ, ਕਾਹਦੇ ਚੰਗੇ ਗੁਆਂਢੀ, ਜਿਹੜੇ ਸਾਡੀ ਹੋਂਦ ਹਸਤੀ ਦੇ ਵੈਰੀ ਬਣੇ ਹੋਏ ਨੇ ਉਹ। ਸੋ ਜਿਹੜਾ ਕੱਲ੍ਹ ਵੀ ਉਹਨੇ ਇਹ ਕਿਹਾ ਕਿ ਮੁਲਾਂਕਣ ਕਰਾਵਾਂਗੇ, ਕਹਿਣਾ ਉਹਨੂੰ ਇਹ ਚਾਹੀਦਾ ਕਿ ਭਾਰਤ ਦੇ ਸੰਵਿਧਾਨ ਅਨੁਸਾਰ ਪੰਜਾਬ ਦੇ ਪਾਣੀਆਂ ਉੱਤੇ ਸਾਡਾ ਸਭ ਤੋਂ ਪਹਿਲਾ ਹੱਕ ਆ, ਪੰਜਾਬ ਦੇ ਬਿਜਲਈ ਸੋਮੇ ਅਤੇ ਪੰਜਾਬ ਦੇ ਪਾਣੀ ਸਾਡੇ ਨੇ, ਅਤੇ ਜੇਕਰ ਪੰਜਾਬ ਦਾ ਪਾਣੀ ਤੁਸੀਂ ਜਿਹੜਾ ਹੁਣ ਤੱਕਰ ਲੁੱਟਿਆ ਜਿਹੜਾ ਹਰਿਆਣੇ ਅਤੇ ਰਾਜਸਥਾਨ ਨੂੰ ਗਿਆ, ਜੇ ਉਹਦਾ ਸਾਨੂੰ ਮੁਆਵਜ਼ਾ ਦਵਾ ਦੇਵੋ ਨਾ, ਇਕੱਲੇ ਮੁਆਵਜ਼ੇ ਦੇ ਨਾਲ ਹੀ ਜਿਹੜਾ ਖਾੜਕੂਵਾਦ ਦੇ ਦੌਰਾਨ ਕਰੋੜਾਂ ਦਾ ਕਰਜ਼ਾ ਕਹਿਤਾ ਕਿ ਤੁਹਾਡੇ ਸਿਰ ਆ ਕਰਜ਼ਾ ਪੰਜਾਬ ਦੇ ਸਿਰ, ਉਹ ਕਰਜ਼ਾ ਦੇ ਕੇ ਉਹ ਕਰਜ਼ਾ ਉਤਾਰ ਕੇ ਉਦੋਂ ਬਾਅਦ ਵੀ ਸਾਡੇ ਕੋਲ ਇੰਨੀ ਮਾਇਆ ਹੋਊਗੀ ਕਿ ਅਸੀਂ ਪੂਰੇ ਪੈਰਾਂ ਸਿਰ ਹੋ ਜਾਵਾਂਗੇ। ਅੱਜ ਜਿਹੜਾ ਪੰਜਾਬ ਹਰ ਪੱਖੋਂ ਲੁੱਟਿਆ ਪੁੱਟਿਆ ਦਿਖ ਰਿਹਾ, ਇੱਥੋਂ ਦੀ ਜਵਾਨੀ ਅਤੇ ਕਿਸਾਨੀ ਮਰ ਰਹੀ ਆ, ਜਵਾਨੀ ਬਾਹਰ ਨੂੰ ਐਵੇਂ ਨਹੀਂ ਭੱਜ ਰਹੀ, ਹਰੇਕ ਮੁੰਡੇ ਨੂੰ ਜੀ ਕਰਦਾ ਕਿ ਆਈਲੈਟਸ ਕਰਾਂ ਅਤੇ ਕਿਸੇ ਤਰੀਕੇ ਨਾਲ ਨਿਕਲ ਜਾਂ ਇੱਥੋਂ, ਇੱਥੇ ਰਹਿਣ ਨੂੰ ਜੀ ਨਹੀਂ ਕਰਦਾ ਪੰਜਾਬ ਦੀ ਜਵਾਨੀ ਦਾ, ਅਤੇ ਕਿਸਾਨੀ ਖੁਦਕੁਸ਼ੀਆਂ ਕਰਦੀ ਫਿਰਦੀ ਆ। ਸਾਰੇ ਮਸਲੇ ਹੱਲ ਹੋ ਜਾਣਗੇ, ਅਰਥਚਾਰਾ ਸਾਡਾ ਸੈੱਟ ਹੋ ਜੂ ਜੇ ਸਾਨੂੰ ਹਰਿਆਣੇ ਅਤੇ ਰਾਜਸਥਾਨ ਨੂੰ ਜਿਹੜਾ ਪਾਣੀ ਸਾਡਾ ਧੱਕੇ ਨਾਲ ਖੋਹ ਕੇ ਦਿੱਤਾ ਜਾ ਰਿਹਾ ਜੇ ਉਹਦਾ ਮੁਆਵਜ਼ਾ ਮਿਲ ਜਾਵੇ। ਪਰ ਕੈਪਟਨ ਅਮਰਿੰਦਰ ਸਿੰਘ ਨੇ ਕੱਲ੍ਹ ਮੁਲਾਂਕਣ ਮੁਲੂੰਕਣ ਜਾਂ ਕਰਵਾਉਣ ਦੀ ਗੱਲ ਕਹਿ ਕੇ ਫਿਰ ਕਹਾਣੀ ਗਦੀ ਗੇੜ ਜੇ ਪਾਈ ਆ, ਪਰ ਇਹ ਗੱਲ ਜਿਹੜੀ ਹੈਗੀ ਆ ਇੱਥੇ ਰੁਕਣ ਵਾਲੀ ਨਹੀਂ, ਇਹ ਜੰਗ ਵਾ ਅਤੇ ਜੰਗ ਦੇ ਵਿੱਚ ਬੜੇ ਘੋੜ ਮੋੜ ਆਉਂਦੇ ਹੁੰਦੇ ਆ। ਇਹ ਜੇਕਰ ਪੰਜਾਬ ਦੇ ਪਾਣੀ ਲੁੱਟੇ ਜਾਣ ਦੀ ਇਹ ਖੇਡ ਅੱਗੇ ਜਾਰੀ ਰਹੂਗੀ ਤਾਂ ਉਹੋ ਜਿਹਾ ਪੰਜਾਬ ਦੇ ਪੁੱਤ ਜਿਹੜੇ ਨੇ ਆਪਦੇ ਫਰਜ਼ ਨਿਭਾਈ ਜਾਣਗੇ। ਪਹਿਲਾਂ ਵੀ ਇਹਦੇ ਵਿੱਚੋਂ ਖਾਲਿਸਤਾਨ ਦੀ ਲਹਿਰ ਜਿਹੜੀ ਸੀ ਉਹਨੇ ਜ਼ੋਰ ਫੜਿਆ ਸੀ, ਅਤੇ ਜੇਕਰ ਹੁਣ ਦੁਬਾਰਾ ਕਿਸੇ ਨੇ ਉਹ ਲਾਂਬੂ ਲਾਉਣੇ ਆ ਤਾਂ ਪੰਜਾਬ ਤਿਆਰ ਆ ਆਪਦੇ ਫਰਜ਼ ਨਿਭਾਉਣ ਨੂੰ। ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਨੰਦਪੁਰ ਦੇ ਮਤੇ ਦੇ ਵਿੱਚ ਵੀ ਪਾਣੀਆਂ ਦੀ ਗੱਲ ਕਰਦੇ ਸੀ, ਪਰ ਉਸ ਵੇਲੇ ਜ਼ਿਆਦਾਤਰ ਸਿੱਖਾਂ ਨੇ ਹੀ ਸਾਥ ਦਿੱਤਾ। ਅੱਜ ਵੀ ਬਹੁਤਾਂ ਦੇ ਵਿੱਚ ਸਿੱਖ ਹੀ ਪੰਜਾਬ ਦੇ ਪਾਣੀਆਂ ਦੀ ਮੰਗ ਕਰਦੇ ਆ ਕਿ ਜਿਹੜੇ ਹੋਰ ਧਰਮ ਦੇ ਲੋਕ ਪੰਜਾਬ ਦੇ ਵਿੱਚ ਰਹਿੰਦੇ ਉਹਨਾਂ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੈ। ਇਹ ਸਾਡੀ ਟ੍ਰੈਜਡੀ ਆ ਕਿ ਪੰਜਾਬ ਦੀ ਧਰਤੀ ਉੱਤੇ ਵੱਸਦੇ ਦੂਜੇ ਜਿਹੜੇ ਭਾਈਚਾਰੇ ਨੇ ਉਹ ਦੜ ਜੀ ਵੱਟੀ ਬੈਠੇ ਆ। ਪਿਛਲੇ ਦੌਰ ਵਿੱਚ 1988 ਦੀ ਇੱਕ ਮੈਂ ਗੱਲ ਸਾਂਝੀ ਕਰਨੀ ਚਾਹੁੰਦਾ। ਬਾਲ ਠਾਕਰੇ ਬੰਬੇ ਦੇ ਵਿੱਚ ਇੱਕ ਬੜੀ ਵੱਡੀ ਪੋਲੀਟੀਕਲ ਫਿਗਰ ਸੀ, ਉਹਨੇ ਉੱਥੋਂ ਕਿਹਾ ਤਾ ਕਿ ਜੇ ਇੰਨੀ ਤਰੀਕ ਤਿੱਕਰ 1988 ਦੀ ਗੱਲ ਹੈ ਕਿ ਇੰਨੀ ਤਰੀਕ ਤਿੱਕਰ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਨਾ ਹੋਇਆ ਵੀ ਪੰਜਾਬ 'ਚ ਹਿੰਦੂਆਂ ਦਾ ਜਿਹੜਾ ਘਾਣ ਹੋ ਰਿਹਾ ਇਹ ਬੰਦ ਨਾ ਕੀਤਾ ਗਿਆ, ਤਾਂ ਅਸੀਂ ਪੰਜਾਬ ਤੋਂ ਬਾਹਰ ਵੱਸਦੇ ਬੰਬੇ ਮਹਾਰਾਸ਼ਟਰ 'ਚ ਵੱਸਦੇ ਸਿੱਖਾਂ ਨਾਲ ਆਹ ਕਰਾਂਗੇ, ਉਹ ਕਰਾਂਗੇ, ਆਹ ਕਰਾਂਗੇ। ਜਦੋਂ ਇਹ ਗੱਲ ਮੀਡੀਆ ਦੇ ਰਾਹੀਂ ਸਾਰੇ ਪਾਸੇ ਫੈਲੀ ਤਾਂ ਸੁਭਾਵਿਕ ਰੂਪ ਦੇ ਵਿੱਚ ਚਿੰਤਾ ਹੋਣੀ, ਕਿਉਂਕਿ 1984 ਦਾ ਸਿੱਖ ਅਸੀਂ ਦੇਖ ਚੁੱਕੇ ਸੀ ਸਾਰਾ ਹਾਲ ਚਾਲ। ਉਸ ਸਮੇਂ
अजीत अखबार के सतनाम सिंह माणक ने ते होर कई ने सरदार बाल ठाकरे स्थिति स्पष्ट की सी। वो कहिंदे भी जेकर महाराष्ट्र के एहो जे लोग होण जिहड़े महाराष्ट्र के नायक ने जिहड़े शिवाजी मराठा वर्गे इत्थों के नायक ने उन्हां दी बेअदबी करन उन्हां नूं नायक ना मनण उन्हां नूं खलनायक मनण तुसीं बाल ठाकरे जी उन्हां नाल की करोगे। नंबर दो, जे महाराष्ट्र च कुछ लोग होण जिहड़े हर वेले महाराष्ट्र के हितों के उल्ट भुगतण तुसीं उन्हां नाल की करोगे। बाल ठाकरे जी जिहड़े लोग महाराष्ट्र के धर्म महाराष्ट्र की मराठी बोली महाराष्ट्र के सभ्याचार निगूणा मनण घटिया मनण ते आपदा कोई होर सभ्याचार आपदी होर कोई बोली होर कोई धर्म नूं महान दसण तुसी महाराष्ट्र के लोग उन्हां नाल किवें निजिठोंगे। ते बस आही कहिंदे साडी समस्या पंजाब की धरती उत्ते एक इहो जिहा भाईचारा पैदा होया होया जिहड़ा पंजाब के असल नायकां नूं पंजाब दी असल सभ्याचार नूं पंजाब दी असल बोली नूं सिख धर्म नूं नीवा दिखाउण ते तुलिया होया। इह ने पंजाब दे हिंदू इन्हां दे राखे जे बण बण के ना आओ इन्हां दी हकीकत नूं पछाणो। जेकर पंजाब तों बाहर कोई बंदा उत्थों दी धरती दे उल्ट भुगते तां उन्हां लोकां दा हक वा कि वह उहदे नाल आपदी मर्जी नाल नजिठण। सो इन्हां नूं मत दिओ कि इन्हां ने किवें इही गल अज वा इत्थे हिंदू शिव सेना हिंदू कट्टड़पंथी बड़ियां जमातां तुरियां फिरदियां ने। वह कहिंदे ने भी पंजाब दे जिहड़े खालिस्तानी ने ना जी पंथक लोग ने जिहड़े इहदा बहुत माड़े आ असीं पंजाब दे असल राखे आ ते पंजाब दे उहनां असल राखियां नूं हुण भाई सेवा का मौका मिलिया। पंजाब दे पाणियां लई असली असीं तां बथेरे सिर देते ते बथेरे सिर लए ने। पंजाब दे सिखां ने आपदा पूरी जिम्मेवारी निभाई आ हुण वी नहीं असीं तां निभाउण तों पिछे हटणा पर ऐतकी असी आस करांगे क्योंकि तुसीं बड़ी इस गल ते दमगजे मारदे हो जिहड़े हिंदू कट्टड़पंथी आ भी असीं बड़ी वड्डी तोप आ। आओ मैदान दे विच दिल्ली वालां नाल सांझे तौर ते लड़ीए। आओ पंजाब दे ईसाई पंजाब दे होर जिहड़े भाईचारे है तां सारयां नूं ही आ सद्दा पर बाकी तां चलो जिहड़े आ जदों करनगे करनगे पर सब तों पहलां असीं आस करांगे भी आ जिहड़े दूजे क दिन उठ के सिखां नूं नीवा दिखाउण वालियां करतूतां करदे आ भी भाई हुण तुसीं आओ मैदान दे विच ते पंजाब दे पाणियां दी राखी जिहड़ी हैगी आ ओह करो ते पंजाब दे हक्कां ते पंजाब दे हितां दी लड़ाई जिहड़ी हैगी आ ओह होर वधिया तरीके नाल लड़ी जा सके। पर सानूं इह पक्का यकीन आ भी इह बंदे इन्ने जोगे नहीं पंजाब लई ओही लड़नगे जिहड़े इत्थों दे असल वारस आ ते असल वारस इत्थों दे सिख ने। इह तां बेचारे उईं दिन कट्टियां करन नूं इत्थे रहिंदे ने इहनां दे इहनां दीआं लत्तां च इन्नी जान किथे। इह तां बेचारे एवें दिल्ली दरबार दे कहिण ते सिक्योरिटियां सिकाटियां लाउण लई नज़ारे जे लैंदे फिरदे। पंजाब दे पाणियां नूं लै के पंजाब दी लीडरशिप ने कोई वधिया रोल चंगा रोल अदा नहीं कीता। तुहानूं लगदा है कि आने वाले समय दे विच कैप्टन अमरिंदर सिंह भी पंजाब दे पाणियां वास्ते अगे हो के मैदान दे विच नितर पंजाबियां दे हक दे विच फैसला लैके आउणगे? देखो गल बड़ी स्पष्ट है कि अज बहुत सारे साडे भाईचारे दे विचों लोग ने जिहड़े कहिंदे ने कि खालिस्तान दी गल ठीक नहीं है। जेकर पंजाब दे पाणियां दी लुट जारी रहूगी जेकर पंजाब नूं बंजर बना के इत्थे रेगिस्तान बना के पंजाब दे लोकां नूं इहो जे माड़े हालातों वल धक्कण दी जिहड़ी रुचि आ उह होर ज़्यादा तिखी होएगी तां चाहे उह पंजाब दे लीडरां दी सहमति नाल आ ते चाहे पंजाब दे लीडरां दी असहमति नाल उस स्थिति विच जिहड़े बचे खुचे जे आ जिहड़े मतां दिंदे रहिंदे ने कि खालिस्तान दी गल ना छेड़ो उन्हां नूं भी फिर यही कहना पऊ कि असीं हुण तिकर खालिस्तान का विरोध करके बहुत माड़ा किया जे सानू यही अकल कुछ अरसा पहला आई होंगी तो सानू ये खालिस्तान की हमायत करनी उदों चाहीदी सी। चलो जदों जागो उदों ही सवेरा जिद्दण जिद्दण जिन्हों जदों इस गल का एहसास जागदा जाऊगा कि दिल्ली ने भला नहीं करना उन्होंने पंजाब के बोली धर्म सभ्याचार तबाह करन दे लई इत्थों वसदे लोगों नू लोगों का घाण करन लई किसी भी हद तक जाना वह फिर खालिस्तान के हक में आते जाएंगे। सो कैप्टन अमरिंदर सिंह होवे जां कोई होर होवे सारे तो इस खेड दे विच प्लेयर ने असल तो दिल्ली की मर्जी है कि दिल्ली ने की सोचा होया। तो दिल्ली दरबार भारतीय हुकूमती सिस्टम जिहड़ा है उहदे लई कैप्टन अमरिंदर सिंह कोई मायने नहीं रखता उहदे लई बादल कोई मायने नहीं रखता उहदे आपदे हित ने उहदे नज़रिए तो सारे भारत दे विच हिंदू राष्ट्र स्थापित करना
ਅਤੇ ਭਾਰਤ ਦੀਆਂ ਅੱਡ ਅੱਡ ਬੋਲੀਆਂ, ਅੱਡ ਅੱਡ ਸੱਭਿਆਚਾਰਾਂ, ਅੱਡ ਅੱਡ ਜਿਹੜੇ ਇੱਥੇ ਧਰਮ ਨੇ, ਭਾਰਤ ਅੱਡ ਅੱਡ ਬੋਲੀਆਂ, ਧਰਮਾਂ ਅਤੇ ਸੱਭਿਆਚਾਰਾਂ ਦਾ ਇੱਕ ਸਮੂਹ ਆ। ਅਸਲ ਵਿੱਚ ਇਹ ਯੂਨਾਈਟਿਡ ਸਟੇਟਸ ਆਫ ਇੰਡੀਆ ਕਹਿਣਾ ਚਾਹੀਦਾ ਇਹਨੂੰ, ਵੀ ਇਹ ਅੱਡ ਅੱਡ ਖਿੱਤੇ ਨੇ, ਅੱਡ ਅੱਡ ਧਰਮ ਨੇ, ਅੱਡ ਅੱਡ ਬੋਲੀਆਂ ਨੇ। ਇੱਕ ਸੋਹਣਾ ਗੁਲਦਸਤਾ ਜਿਹੜੇ ਪੋਜ਼ਿਟਿਵ ਦੇਖਦੇ ਸੀ ਨਾ 47 ਮੌਕੇ, ਉਹ ਇਹੀ ਸੋਚਦੇ ਸੀਗੇ ਵੀ ਇੱਕ ਇਹੋ ਜਿਹਾ ਮੁਲਕ ਬਣੂ ਜਿਵੇਂ ਕੈਨੇਡਾ ਅਮੈਰੀਕਾ ਦੇ ਵਿੱਚ ਸਾਰੇ ਧਰਮਾਂ ਦੇ, ਸਾਰੀਆਂ ਬੋਲੀਆਂ ਦੇ, ਸਾਰੇ ਤਰ੍ਹਾਂ ਦੇ ਲੋਕ ਖੁਸ਼ ਰਹਿੰਦੇ ਨੇ, ਉਵੇਂ ਦਾ ਕੁਛ ਬਣੇਗਾ। ਪਰ ਇੱਥੇ ਤਾਂ ਇਹ ਹੋ ਗਿਆ ਕਿ ਕਹਿੰਦੇ ਧਰਮ ਨਿਰਪੱਖ ਮੁਲਕ ਆ, ਪਰ ਪਤਾ ਨਹੀਂ ਕਿਹੋ ਜਿਹਾ ਧਰਮ ਨਿਰਪੱਖ ਆ ਜਿੱਥੇ ਇਕੱਲੇ ਹਿੰਦੂ ਧਰਮ ਨੂੰ ਖੁੱਲ੍ਹ ਲਾ ਕੇ ਬਾਕੀ ਧਰਮਾਂ ਦੇ ਫੱਟੇ ਚੱਕੀ ਚੱਲੋ, ਦੂਜੀਆਂ ਬੋਲੀਆਂ ਨੂੰ ਮਾਰ ਦਿਉ, ਦੂਜੇ ਸੱਭਿਆਚਾਰਾਂ ਨੂੰ ਮਾਰ ਦਿਉ। ਤੋ ਉਸ ਨੀਤੀ ਤਹਿਤ ਦਿੱਲੀ ਦਰਬਾਰ ਤੋਂ ਪੰਜਾਬ ਬਾਰੇ ਜਿਹੜਾ ਏਜੰਡਾ ਉਹ ਉਹੀ ਆ ਜਿਹੜਾ ਬਾਕੀ ਬੋਲੀਆਂ, ਬਾਕੀ ਧਰਮਾਂ ਅਤੇ ਬਾਕੀ ਸੱਭਿਆਚਾਰਾਂ ਦੇ ਨਾਲ ਜਿਵੇਂ ਉਹ ਕ੍ਰਸ਼ ਕਰ ਰਹੇ ਨੇ, ਸਾਰਿਆਂ ਨੂੰ ਮਾਰ ਰਹੇ ਨੇ। ਤੋ ਜਦੋਂ ਉਹ ਸਾਡੀ ਵਾਰੀ ਆਉਂਦੀ ਆ ਉਦੋਂ ਇੱਥੇ ਪੰਜਾਬ ਦੇ ਵਿੱਚ ਕਦੇ ਕੋਈ ਕੈਪਟਨ ਮੂਹਰੇ ਹੁੰਦਾ, ਕਦੇ ਬਾਦਲ ਮੂਹਰੇ ਹੁੰਦਾ, ਇਹ ਸਿਰਫ ਵਿਚਾਰੇ ਮੂਹਰੇ ਨੇ। ਇਹਨਾਂ ਨੂੰ ਤਾਂ ਦੋਹਰੀ ਮਾਰ ਪੈਂਦੀ ਆ, ਇਹ ਦਿੱਲੀ ਵਾਲਿਆਂ ਨੂੰ ਆਕੜ ਕੇ ਸਿਰੇ ਦੀ ਗੱਲ ਕਹਿਣ ਜੋਗੇ ਨਹੀਂ ਕਿ ਤੁਸੀਂ ਧੱਕਾ ਕਰ ਰਹੇ ਹੋ। ਭਾਰਤ ਦੇ ਕੌਂਸਟੀਟਿਊਸ਼ਨ ਅਨੁਸਾਰ ਪੰਜਾਬ ਦੇ ਪਾਣੀਆਂ ਉੱਤੇ ਅਤੇ ਬਿਜਲਈ ਸੋਮੇ ਜਿਹੜੇ ਭਾਖੜਾ ਡੈਮ ਵਗੈਰਾ ਨੇ, ਇਹ ਸਾਡਾ ਪੰਜਾਬ ਦਾ ਹੱਕ ਬਣਦਾ। ਇੰਨੀ ਇਹਨਾਂ 'ਚ ਜ਼ਰੂਰਤ ਨਹੀਂ ਹੈਗੀ। ਜੇ ਜ਼ਰੂਰਤ ਹੁੰਦੀ ਤਾਂ ਜਦੋਂ ਪੰਜਾਬ ਰੀਔਰਗੇਨਾਈਜੇਸ਼ਨ ਐਕਟ 1966 ਜਿਹੜਾ ਪਾਸ ਹੋਇਆ, ਜਦੋਂ ਪੰਜਾਬੀ ਸੂਬਾ ਬਣਿਆ, ਉਹਦੇ ਵਿੱਚ ਜਿਹੜੀ ਧਾਰਾ 78, 79 ਅਤੇ 80 ਆ, ਜਿਹਦੇ ਰਾਹੀਂ ਪੰਜਾਬ ਦੇ ਦਰਿਆਈ ਪਾਣੀ ਸਾਤੋਂ ਖੋਹੇ ਗਏ ਆ, ਜਿਹਦੇ ਰਾਹੀਂ ਪੰਜਾਬ ਦੇ ਬਿਜਲਈ ਸੋਮੇ ਸਾਤੋਂ ਖੋਹੇ ਗਏ ਆ, ਉਹਨਾਂ ਨੂੰ ਉਦੋਂ ਹੀ ਮੰਨਣ ਤੋਂ ਇਨਕਾਰ ਕਰਦੇ, ਜਾਂ ਘੱਟੋ ਘੱਟ ਬਾਅਦ 'ਚ ਕੋਰਟ 'ਚ ਚੈਲੇਂਜ ਕਰਦੇ, ਜਾਂ ਉਸ ਤੋਂ ਬਾਅਦ ਵਿੱਚ ਕਦੇ ਇਸ ਗੱਲ ਨੂੰ ਜਿਹੜਾ ਵਿਸ਼ਵ ਬੈਂਕ ਦੇ ਸਾਹਮਣੇ ਲੈ ਜਾਂਦੇ, UNO 'ਚ ਲੈ ਕੇ ਜਾਂਦੇ ਕਿ ਸਾਡੇ ਰਾਏਪੇਰੀਅਨ ਸਿਧਾਂਤ ਦੀ ਅਵਹੇਲਣਾ ਕਰਕੇ ਸ਼ਰੇਆਮ ਸਾਡੇ ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਨੇ। ਪਰ ਇਹਨਾਂ ਦੇ ਵਿੱਚ ਇਹ ਜ਼ਰੂਰਤ ਨਹੀਂ ਹੈਗੀ, ਇਹ ਜ਼ਰੂਰਤ ਪੰਜਾਬ ਦੇ ਲੋਕਾਂ 'ਚ ਅਤੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਆਮ ਸਧਾਰਨ ਜਿਹੜੇ ਖਾਸ ਤੌਰ 'ਤੇ ਸਿੱਖ ਭਾਈਚਾਰੇ ਦਾ ਦਬਾਅ ਆ, ਇਹ ਉਹਦੀ ਕਰਕੇ ਕੈਪਟਨ ਨੂੰ ਅਤੇ ਬਾਦਲ ਨੂੰ ਬਦਲਣਾ ਪੈ ਰਿਹਾ। ਨਹੀਂ ਇਹ ਤਾਂ ਮਿੰਟ ਲਾਉਣ ਵੀ ਸਾਨੂੰ ਤਾਂ ਜੀ ਕੁਰਸੀ ਦੇ ਦਿਓ, ਮੁੱਖ ਮੰਤਰੀ ਬਣਾ ਦਿਓ ਜਾਂ ਗਵਰਨਰ ਬਣਾ ਦਿਓ, ਪਾਣੀ ਪੂਣੀ ਜਿਵੇਂ ਮਰਜ਼ੀ ਲੁੱਟੀ ਚੱਲੋ। ਇਹਦੀ ਸਾਡੇ ਸਾਹਮਣੇ ਜ਼ਾਹਿਰਾ ਮਿਸਾਲ ਉਦੋਂ ਹੈ ਜਦੋਂ ਇੱਕ ਪਾਸੇ ਤਾਂ ਅਕਾਲੀ ਦਲ ਨੇ ਮੋਰਚਾ ਲਾਇਆ ਕਪੂਰੀ ਨਹਿਰ ਦਾ, ਪੰਜਾਬ ਦੇ ਪਾਣੀ ਲੁੱਟੇ ਜਾਣ ਦੇ ਖਿਲਾਫ, ਫਿਰ ਧਰਮ ਯੁੱਧ ਮੋਰਚਾ ਬਦਲਿਆ ਬਣਿਆ ਉਹੀ, ਉਹਦੇ ਵਿੱਚ ਮੋਰਚਾ ਡਿਕਟੇਟਰ ਲਾਇਆ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ। ਅਤੇ ਜਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਉਹੀ ਲੌਂਗੋਵਾਲ ਉੱਥੇ ਕਪੂਰੀ ਵਾਲੇ ਮੋਰਚੇ ਦੇ ਲਾਉਣ ਦੇ ਬਿਲਕੁਲ ਉਲਟ ਭੁਗਤ ਕੇ ਆਇਆ, ਕਹਿੰਦਾ ਪਾਣੀ ਲੈ ਲਓ ਜੀ, ਕੋਈ ਚੱਕਰ ਹੀ ਨਹੀਂ, ਆ ਜੀ ਆਓ ਜੀ ਨਹਿਰ ਬਣਾਵਾਂਗੇ ਜੀ। ਫਿਰ ਤੋਂ ਇੰਨੇ ਬੰਦੇ ਕਾਹਤੋਂ ਮਰਵਾਏ ਦਰਬਾਰ ਸਾਹਿਬ 'ਤੇ ਅਟੈਕ, ਕਿਹੜੀ ਖੁਸ਼ੀ 'ਚ ਕਰਵਾਤਾ ਬਈ? ਜੇ ਉਸ ਜਿਹੜੀ ਗੱਲ ਹੀ ਲੜੇ ਸੀ, ਜਿੱਥੋਂ ਗੱਲ ਸ਼ੁਰੂ ਹੋਈ ਸੀ, ਜੇ ਉਹਦੇ ਉਲਟੀ ਭੁਗਤਣਾ ਸੀ, ਇਸ ਗਦਾਰੀ ਸੀ, ਇਹ ਗਦਾਰੀ ਦੇ ਵਿੱਚ ਉਹਨੂੰ ਕੀ ਮਿਲਦਾ? ਉਹ ਕਹਿੰਦਾ ਜੀ ਆਹ ਬਰਨਾਲੇ ਨੂੰ ਮੁੱਖ ਮੰਤਰੀ ਬਣਾ ਦਿਓ, ਆਹ ਬਲਵੰਤ ਲੱਡੂ ਬੈਠਾ, ਬਲਵੰਤ ਸਿੰਘ ਲੱਡੂ ਜਿਹੜਾ ਬਾਅਦ, ਇਹਨੂੰ ਜੀ ਵਿੱਤ ਮੰਤਰੀ ਬਣਾ ਲਾਂਗੇ ਅਸੀਂ। ਉਹ ਕਹਿੰਦੇ ਦਿੱਲੀ ਵਾਲੇ ਕਹਿੰਦੇ ਸਾਨੂੰ ਹੋਰ ਕੀ ਚਾਹੀਦਾ, ਅਸੀਂ ਵੋਟਾਂ ਪਵਾਵਾਂਗੇ, ਅਸੀਂ ਕਾਂਗਰਸ ਵੱਲੋਂ ਕਮਜ਼ੋਰ ਕੈਂਡੀਡੇਟ ਖੜ੍ਹੇ ਕਰਾਂਗੇ, ਤੁਸੀਂ ਆਪਦੀ ਅਕਾਲੀ ਦਲ ਦੀ ਸਰਕਾਰ ਬਣਾ ਲਓ ਜੀ। ਕਹਿੰਦਾ ਜੀ ਬਸ ਪਾਣੀ ਜਿੰਨਾ ਮਰਜ਼ੀ ਲੁੱਟ ਲਓ, ਪਰ ਸਾਡਾ ਮੁੱਖ ਮੰਤਰੀ ਬਣਨਾ ਚਾਹੀਦਾ। ਬਰਨਾਲੇ ਵਰਗੇ ਬੰਦੇ ਨੂੰ ਮੁੱਖ ਮੰਤਰੀ ਅਤੇ ਬਲਵੰਤ ਲੱਡੂ ਨੂੰ ਵਿੱਤ ਮੰਤਰੀ ਬਣਾਉਣ ਦੇ ਲਈ ਲੌਂਗੋਵਾਲ ਨੇ ਸਾਡੇ ਸਾਰੇ ਕਾਸੇ ਦੀ ਬਲੀ ਦੇ ਤੀ। ਫਿਰ ਲੌਂਗੋਵਾਲ ਨੂੰ 25 ਜੁਲਾਈ 1985 ਨੂੰ ਉਹਨੇ ਸਮਝੌਤਾ ਕੀਤਾ, ਅਤੇ ਪੂਰੇ 25 ਦਿਨ ਬਾਅਦ 20 ਅਗਸਤ 1985 ਨੂੰ ਸ਼ੇਰਪੁਰੇ ਪਿੰਡ ਦੇ ਵਿੱਚ ਸਿੰਘਾਂ ਨੇ ਉਹਦੀ ਗਦਾਰੀ ਦੀ ਸਜ਼ਾ ਦਿੱਤੀ। ਸਾਡੇ ਵੀਰ ਗਿਆਨ ਸਿੰਘ ਲੀਲ ਹੋਣਾ ਨੇ, ਵੀਰ ਹਰਮਿੰਦਰ ਸਿੰਘ ਉੱਥੇ ਸ਼ਹੀਦ ਹੋ ਗਿਆ, ਅਤੇ ਸਾਡੇ ਆਪਦੇ ਪਰਿਵਾਰ ਦੇ ਵਿੱਚੋਂ ਸਾਡੇ ਨਜ਼ਦੀਕੀ ਵੀਰ ਇੰਦਰਪਾਲ ਸਿੰਘ ਸੰਨੀ ਸਹੌਲੀ ਤੋਂ, ਦਰਸ਼ਨ ਹੁਣੀ ਅਤੇ ਹੋ ਜਸਵੀਰ ਠੁੱਲੀਵਾਲ, ਇਹ ਸਾਰੇ ਬੰਦਿਆਂ ਨੇ, ਇਹਨਾਂ ਸਿੰਘਾਂ ਨੇ ਗਦਾਰੀ ਦੀ ਸਜ਼ਾ ਦਿੱਤੀ ਲੌਂਗੋਵਾਲ ਨੂੰ। ਫਿਰ ਬਲਵੰਤਾ ਲੱਡੂ ਠੋਕਿਆ ਬਾਅਦ ਸਿੰਘਾਂ ਨੇ, ਫਿਰ ਜਿਹੜੇ ਨਹਿਰ ਬਣਾਉਣ ਦੇ, ਨਹਿਰ ਬਣ ਰਹੀ ਸੀ ਅਕਾਲੀਆਂ ਦੇ ਬਣਾਇਆ, ਉਹ ਨਹਿਰ SYL ਬਣਦੀ 75% ਉਹ ਨਹਿਰ ਜੇ ਬਣੀਆਂ ਤਾਂ ਅਕਾਲੀਆਂ ਦੇ ਰਾਜ 'ਚ ਬਣੀਆਂ, ਕਿਸੇ ਕਾਂਗਰਸ ਦੇ ਰਾਜ 'ਚ ਨਹੀਂ ਬਣੀ। ਉਹਨੂੰ ਰੋਕਣ ਦੇ ਲਈ ਭਾਈ ਗੁਰਜੰਟ ਸਿੰਘ ਰਾਜਸਥਾਨੀ ਹੁਣਾਂ ਨੇ ਉੱਥੇ ਐਕਸ਼ਨ ਕੀਤਾ, ਫਿਰ ਨਾ ਹਟਿਆ ਕੰਮ। ਫਿਰ ਬੱਬਰ ਖਾਲਸਾ ਨੇ ਜੁਲਾਈ 1990 ਦੇ ਵਿੱਚ SYL ਦਾ ਜਿਹੜਾ ਦਫ਼ਤਰ ਆ ਚੰਡੀਗੜ੍ਹ ਦੇ ਵਿੱਚ ਉੱਥੇ ਐਕਸ਼ਨ ਕਰਕੇ ਉਦੋਂ ਬਾਅਦ ਇਹ ਨਹਿਰ ਦਾ ਕੰਮ ਰੁਕਿਆ। ਸੋ ਨਹਿਰ ਰੋਕੀ ਆ ਸਿੰਘਾਂ ਨੇ, ਰੋਕੀ ਆ ਨਹਿਰ, ਰੋਕੀ ਆ ਪੰਜਾਬ ਦੇ ਲੋਕਾਂ ਨੇ, ਰੋਕੀ ਆ। ਤੋ ਅੱਜ ਵੀ ਇਹ ਜਿਹੜਾ ਆਪਾਂ ਆਸ ਕਰੀਏ ਕਿ ਜੀ ਕੈਪਟਨ ਅਮਰਿੰਦਰ ਸਿੰਘ ਐਂ ਕਰ ਦੂ ਜਾਂ ਬਾਦਲ ਐਂ ਕਰ ਦੂ, ਇਹ ਸਾਰਿਆਂ ਦੇ
ਉੱਤੇ ਯਕੀਨ ਕਰਨਾ ਆਪਦੇ ਆਪ ਨੂੰ ਧੋਖਾ ਦੇਣ ਵਾਲੀ ਗੱਲ ਹੋਊ। ਇਹ ਦੋਸ਼ੀਆਂ ਵਾਲੇ ਕਟਹਿਰੇ 'ਚ ਹੀ ਰਹਿਣੇ ਆ ਸਦਾ, ਇਹਨਾਂ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ ਕਿ ਇਹ ਸੱਚ ਬੋਲ ਸਕਣ। ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਧੀਆਂ ਪੁੱਤਾਂ ਦੀਆਂ ਜਿਹੜੀਆਂ ਅੰਦਰ ਸਪਿਰਟ ਵਾ ਕੇ ਅਸੀਂ ਆਪਦੇ ਹੱਕਾਂ ਲਈ ਲੜਨਾ, ਪੰਜਾਬ ਦੇ ਡਾਕਾ ਨਹੀਂ ਮਾਰਨ ਦੇਣਾ, ਉਹਦੇ ਵਿੱਚੋਂ ਇਹ ਸਾਰੀ ਗੱਲ ਨਿਕਲਣੀ ਆ। ਅਤੇ ਇਹਦਾ ਜਿਹੜਾ ਹੱਲ ਵਾ ਉਹ ਸਾਡੇ ਕੋਲ ਨਹੀਂ, ਕਿਉਂਕਿ ਅਸੀਂ ਤਾਂ ਲੁੱਟੇ ਜਾ ਰਹੇ ਹਾਂ। ਜਿਹੜਾ ਲੁੱਟ ਰਿਹਾ ਉਹਨੇ ਲੁੱਟ ਬੰਦ ਕਰਨੀ ਆ ਕਿ ਨਹੀਂ, ਇਹ ਉਹਦੇ 'ਤੇ। ਇਸ ਵੇਲੇ ਮੰਨਿਆ ਜਾਂਦਾ ਕਿ ਪੰਜਾਬੀ ਭਾਸ਼ਾ ਔਰ ਪੰਜਾਬ ਦੇ ਪਾਣੀ ਖਤਰੇ ਦੇ ਵਿੱਚ ਹਨ, ਸਰਕਾਰ ਦੇ ਵੱਲੋਂ ਖੋਏ ਜਾ ਰਹੇ ਹੈ। ਦੇਖੋ, ਜਿਹੜਾ ਹਿੰਦੂ ਰਾਸ਼ਟਰ ਦਾ ਏਜੰਡਾ ਉਹ ਹੈਗਾ ਸਾਰੇ ਮੁਲਕ ਦੇ ਵਿੱਚ ਹਰ ਚੀਜ਼ ਇੱਕੋ ਜਿਹੀ ਬਣਾਉਣੀ ਹੈ, ਸਾਰਿਆਂ ਦੀ ਸ਼ਕਲ ਇੱਕੋ ਜਿਹੀ ਬਣਾਉਣੀ ਹੈ। ਆਪਣੀਆਂ ਸਾਰਿਆਂ ਦੀਆਂ ਪੱਗਾਂ, ਦਾੜੇ, ਗਾਤਰੇ, ਕਿਰਪਾਨਾਂ ਉਹਨਾਂ ਨੂੰ ਬੜੇ ਚੁਭਦੇ ਆ, ਸਾਡੀ ਬੋਲੀ ਬੜੀ ਚੁਭਦੀ ਆ। ਇਵੇਂ ਹੀ ਉਹ ਜਿਹੜੇ ਦੱਖਣੀ ਭਾਰਤ ਦੇ ਸੂਬੇ ਨੇ ਉਹ ਵੀ ਕਲਪ ਰਹੇ ਨੇ, ਉਹ ਵੀ ਤੜਫ ਰਹੇ ਨੇ। ਸੋ ਇਹ ਅੱਡ ਅੱਡ ਖਿੱਤਿਆਂ 'ਚ ਵੱਸਦੇ ਹੋਏ ਲੋਕ ਆਪਦੀਆਂ ਬੋਲੀਆਂ ਅਤੇ ਆਪਦੇ ਸੱਭਿਆਚਾਰ ਲਈ ਲੜ ਰਹੇ ਨੇ, ਆਪਾਂ ਇਕੱਲੇ ਨਹੀਂ ਹੈਗੇ। ਬਦਕਿਸਮਤੀ ਇਹ ਆ ਕਿ ਆਪਾਂ ਇਹ ਚੀਜ਼ ਥੋੜ੍ਹੀ ਜਿਹੀ ਬਾਕੀਆਂ ਨਾਲੋਂ ਪਹਿਲਾਂ ਫੀਲ ਕਰ ਲਈ, ਆਪਾਂ ਇੰਡੀਆ ਦੇ ਇਹਨਾਂ ਜ਼ੁਲਮਾਂ ਖਿਲਾਫ਼ ਥੋੜ੍ਹਾ ਜਿਹਾ ਪਹਿਲਾਂ ਬੋਲ ਪਏ। ਇਸ ਕਰਕੇ ਅੱਜ ਜਦੋਂ ਬਾਕੀ ਸੂਬੇ ਬੋਲਦੇ ਆ ਤਾਂ ਉਸ ਟਾਈਮ ਆਪਣਾ ਥੋੜ੍ਹਾ ਜਿਹਾ ਮਾਨਸਿਕ ਤੌਰ ਦੇ ਉੱਤੇ ਫਰਕ ਪੈ ਗਿਆ ਕਿ ਉਦੋਂ ਤੁਸੀਂ ਸਾਡੇ ਨਾਲ ਨਹੀਂ ਸੀ ਖੜ੍ਹੇ। ਪਰ ਇਹ ਗੱਲ ਇਕੱਲੀ ਹੁਣ ਦੀ ਨਹੀਂ, 1947 ਤੋਂ ਪਹਿਲਾਂ ਵੀ ਇੱਕ ਵਾਰੀ ਬਾਬਾ ਖੜਕ ਸਿੰਘ ਸਾਡੇ ਬੜੇ ਪੰਥ ਦੇ ਬੜੇ ਮਹਾਨ ਲੀਡਰ ਹੋਏ ਨੇ, ਆਗੂ ਹੋਏ ਨੇ। ਪੰਡਿਤ ਮਦਨ ਮੋਹਨ ਮਾਲਵੀਆ ਕਹਿੰਦਾ ਜੀ ਉਦਾਂ ਤਾਂ ਸਾਰਾ ਭਾਰਤ ਹੀ ਅੰਗਰੇਜ਼ਾਂ ਖਿਲਾਫ਼ ਲੜ ਰਿਹਾ, ਪਰ ਬਾਬਾ ਜੀ ਜਿਹੜੇ ਸਿੱਖ ਨੇ ਇਹ ਬਾਕੀਆਂ ਨਾਲੋਂ ਹਰ ਐਜੀਟੇਸ਼ਨ 'ਚ ਵੱਖਰਾ ਹੀ ਜਲਵਾ, ਵੱਖਰੀ ਹੋਈ ਥੋੜ੍ਹੀ ਜਿਹੀ, ਜ਼ਿਆਦਾ ਹੀ ਇਹਨਾਂ ਨੂੰ ਤੜਫ ਆ ਆਜ਼ਾਦੀ ਦੀ। ਤਾਂ ਬਾਬਾ ਖੜਕ ਸਿੰਘ ਦਾ ਜਵਾਬ ਸੀਗਾ ਬਈ ਪੰਡਿਤ ਜੀ, ਤੁਸੀਂ ਕਈ ਨਸਲਾਂ ਤੋਂ, ਕਈ ਪੁਸ਼ਤਾਂ ਤੋਂ, ਤੁਸੀਂ ਪਿਛਲੀਆਂ ਤੋਂ, ਕਈ ਸਦੀਆਂ ਤੋਂ ਤੁਸੀਂ ਗੁਲਾਮ ਚੱਲੇ ਹੁੰਦੇ, ਤੁਹਾਡਾ ਉਹ ਮੱਚ ਜਿਹਾ ਮਰ ਗਿਆ, ਅਤੇ ਸਾਡੇ ਤਾਂ ਜਿਹੜੇ ਅਜੇ ਬਜ਼ੁਰਗ ਉਹ ਚਾਹੁੰਦੇ ਜਾਗਦੇ ਬੈਠੇ ਆ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਜਾਂ ਸਾਡੀਆਂ 6 ਰਿਆਸਤਾਂ ਜਿਹੜੀਆਂ ਸਿੱਖਾਂ ਦੀਆਂ ਸੀ ਉਹ ਦੇਖੀਆਂ ਨੇ, ਉਦੋਂ ਜਵਾਨ ਸੀ, 20-15 ਸਾਲ ਦੇ ਸੀ, ਅਤੇ ਹੁਣ 70-80 ਸਾਲ ਦੀ ਉਮਰ ਆ, ਉਹ ਦੱਸਦੇ ਆ ਮੁੰਡਿਆਂ ਖੁੰਡਿਆਂ ਨੂੰ ਨਾਲਦਿਆਂ ਨੂੰ ਵੀ ਭਾਈ ਆਪਣਾ ਰਾਜ ਭਾਗ ਰਿਹਾ, ਕਾਬਲ ਤੋਂ ਕੰਧਾਰ ਤੋਂ ਲੈ ਕੇ ਉਹ ਪਠਾਨ ਤੱਕ ਆਪਣੇ ਝੰਡੇ ਝੂਲਦੇ ਸੀ, ਆਪਣੇ ਹੁਕਮ ਚੱਲਦਾ ਸੀ, ਸਿੱਕਾ ਚੱਲਦਾ ਸੀ ਆਪਣਾ। ਸੋ ਸਾਡਾ ਅਜੇ ਉਹ ਮੱਚ ਨਹੀਂ ਮਰਿਆ, ਅਜੇ ਸਾਡੇ ਅੰਦਰ ਉਹ ਜਿਹੜੀ ਤੜਪ ਆ ਜਿਹੜੀ ਆਜ਼ਾਦੀ ਦੀ, ਸਾਨੂੰ ਲੱਗਦਾ ਕਿ ਇੰਨਾ ਲੰਮਾ ਅਰਸਾ ਕਿਹੜਾ ਡੀ ਕਰੂ, ਛੇਤੀ ਦੇਣੇ ਆਜ਼ਾਦੀ ਲਈਏ। ਸੋ ਇਸ ਕਰਕੇ ਪੰਜਾਬ ਦੇ ਵਿੱਚ ਕਦੇ ਗਦਰ ਲਹਿਰ, ਕਦੇ ਬੱਬਰ ਅਕਾਲੀ ਲਹਿਰ, ਕਦੇ ਕੋਈ ਹੋਰ ਲਹਿਰ ਚੱਲਦੀ ਰਹਿੰਦੀ। ਉਹ ਜਿਹੜੀ ਚੀਜ਼ ਸੀ, ਅਸੀਂ ਅਹਿਸਾ, ਅਸੀਂ ਰੂਹ ਵਾਲੀ ਕੌਮ ਆ, ਸਾਡੀ ਜ਼ਮੀਰ ਆ, ਉਹ ਅਸੀਂ ਗੁਲਾਮੀ ਵੀ ਬੜੀ ਤੇਜ਼ੀ ਨਾਲ ਅਤੇ ਬੜੀ ਕਾਹਲ ਨਾਲ ਮਤਲਬ ਮਹਿਸੂਸ ਕੀਤੀ ਅਤੇ ਉਹਦੇ ਖਿਲਾਫ਼ ਲੜੇ। ਹੁਣ ਵੀ 1947 ਤੋਂ ਫੌਰਨ ਬਾਅਦ ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੀ ਹੋਂਦ ਹਸਤੀ ਨੂੰ ਖਤਰਾ, ਤਾਂ ਅਸੀਂ ਫਿਰ ਉਹਦੇ ਵਿੱਚ ਜੋ ਆਪਦਾ ਪ੍ਰਤੀਕਿਰਿਆ ਬਣਦੀ ਸੀ ਉਹ ਦਿੱਤੀ। ਇਹਦੇ ਬਦਲੇ ਸਾਰੇ ਭਾਰਤ ਨੂੰ ਗੁੰਮਰਾਹ ਕਰਕੇ ਸਾਡੇ ਖਿਲਾਫ਼ ਖੜਾ ਕਰ ਦਿੱਤਾ ਗਿਆ। ਸੋ ਪੰਜਾਬ, ਹਿੰਦ ਪੰਜਾਬ ਦੀ ਇੱਕ ਜੰਗ ਜਿਹੜੀ, ਜਿਵੇਂ ਸ਼ਾਹ ਮੁਹੰਮਦ ਲਿਖਦਾ, ਸ਼ਾਹ ਮੁਹੰਮਦਾ ਜਿਵੇਂ ਲਿਖਦਾ ਨਾ ਵੀ ਜੰਗ ਹਿੰਦ ਪੰਜਾਬ ਦਾ, ਉਹ ਜੰਗ ਹਿੰਦ ਪੰਜਾਬ ਦਾ ਫੇਰ ਬਣ ਗਿਆ। ਉਦੋਂ ਸਾਰੇ ਭਾਰਤ ਦੇ ਉਹ ਲੋਕ ਜਿਨ੍ਹਾਂ ਨੂੰ ਅੱਜ ਇਹ ਮਹਿਸੂਸ ਹੋ ਰਿਹਾ ਕਿ ਸਾਡੀ ਵੀ ਬੋਲੀ ਹਿੰਦੂ ਤਬ ਤੋਂ ਖਤਰੇ 'ਚ, ਅੱਜ ਜਿਨ੍ਹਾਂ ਨੂੰ ਲੱਗਦਾ ਕਿ ਸਾਡਾ ਸੱਭਿਆਚਾਰ ਖਤਰੇ 'ਚ, ਉਹ ਸਾਰੇ ਦੇ ਸਾਰੇ ਲੋਕ ਉਦੋਂ ਅੱਜ ਤੋਂ 30-35-40 ਸਾਲ ਪਹਿਲਾਂ ਜਦੋਂ ਅਸੀਂ ਪੰਜਾਬ ਦੇ ਹੱਕਾਂ ਅਤੇ ਹਿੱਤਾਂ ਲਈ ਲੜੇ ਸੀ, ਜਦੋਂ ਆਪਦੀ ਬੋਲੀ ਲਈ, ਆਪਦੇ ਧਰਮ ਲਈ, ਆਪਦੇ ਸੱਭਿਆਚਾਰ ਲਈ ਲੜੇ ਸੀ। ਅਨੰਦਪੁਰ ਦਾ ਮਤਾ ਹੈ ਕੀ ਹੈ? ਅਨੰਦਪੁਰ ਦੇ ਮਤੇ ਬਾਰੇ ਹੁਣ ਸਾਰੇ ਮੰਨਦੇ ਆ, ਹੁਣ ਸਾਰੇ ਹੀ ਕਹਿੰਦੇ ਨੇ ਫੈਡਰਲਿਜ਼ਮ ਹੋਣਾ ਚਾਹੀਦਾ, ਉਦੋਂ ਸਾਨੂੰ ਕਹਿੰਦੇ ਸੀ ਜੀ ਇਹ ਬੜੇ ਮਾੜੇ ਆ। ਸੋ ਉਦੋਂ ਦਿੱਲੀ ਨੇ ਸਾਰਿਆਂ ਨੂੰ ਨਾਲ ਲੈ ਕੇ ਸਾਡਾ ਜਿਹੜਾ ਕਾਂਡ ਕੀਤਾ, ਅੱਜ ਜਿਹੜੀ ਪੰਜਾਬ ਦੀ ਨਵੀਂ ਨਰੋਈ ਕੋਈ ਲੀਡਰਸ਼ਿਪ ਜੇ ਉਭਰੇ ਤਾਂ ਉਹ ਦੱਖਣ ਭਾਰਤੀ ਲੋਕਾਂ ਨਾਲ ਬਹਿ ਕੇ ਗੱਲ ਨਿਬੇੜੇ ਕਿ ਜਿਵੇਂ ਤੁਹਾਡੀ ਬੋਲੀ ਅਤੇ ਤੁਹਾਡੇ ਧਰਮ ਨੂੰ, ਤੁਹਾਡੇ ਸੱਭਿਆਚਾਰ ਨੂੰ ਬਾਹਮਣ ਤੋਂ ਖਤਰਾ ਹੈ, ਉਵੇਂ ਸਾਨੂੰ ਸੀ, ਅਸੀਂ ਥੋੜ੍ਹਾ ਜਿਹਾ ਪਹਿਲਾਂ ਲੜ ਪਏ, ਤੁਸੀਂ ਉਦੋਂ ਗਲਤੀ ਕਰ ਗਏ, ਕੋਈ ਗੱਲ ਨਹੀਂ, ਆਓ ਰਲ ਮਿਲ ਕੇ ਅੱਗੇ ਵਧੀਏ। ਇਸ ਪਾਸੇ ਨੂੰ ਕਈ ਸੰਸਥਾਵਾਂ, ਕਈ ਸ਼ਖਸੀਅਤਾਂ ਜਿਹੜੀਆਂ ਤੁਰੀਆਂ ਵੀ ਹੋਈਆਂ ਨੇ, ਖਾਸ ਤੌਰ ਦੇ ਉੱਤੇ ਦਲ ਖਾਲਸਾ ਦੀ ਲੀਡਰਸ਼ਿਪ ਨੇ ਇਸ ਪਾਸੇ ਨੂੰ ਕਈ ਸਾਰਥਕ ਕਦਮ ਚੱਕੇ ਆ। ਪਿੱਛੇ ਜੇ ਮਨੁੱਖੀ ਅਧਿਕਾਰਾਂ ਦੇ ਨਾਂ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਦਲ ਖਾਲਸਾ ਨੇ ਇੱਕ ਪ੍ਰੋਗਰਾਮ ਰੱਖਿਆ ਜਿਹਦੇ ਵਿੱਚ ਮਨੀਪੁਰ ਦੇ, ਨਾਗਾਲੈਂਡ ਦੇ ਅਤੇ ਹੋਰ ਕਈ ਸੂਬਿਆਂ ਦੇ, ਕਸ਼ਮੀਰ ਤੋਂ ਵੀ ਸੀ ਉਹ ਲੋਕ ਆਏ ਜਿਨ੍ਹਾਂ ਨੇ ਇੰਡੀਆ ਦੇ ਜ਼ੁਲਮਾਂ ਦੇ ਖਿਲਾਫ਼ ਸਾਂਝੀ ਆਵਾਜ਼ ਬੁਲੰਦ ਕੀਤੀ। ਇੱਦਾਂ ਹੀ ਕਸ਼ਮੀਰੀਆਂ ਦੇ ਨਾਲ ਰਲ ਕੇ ਦਲ ਖਾਲਸਾ ਨੇ ਕਈ ਪ੍ਰੋਗਰਾਮ ਕੀਤੇ। ਜਦੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਂਸੀ ਵਾਲਾ ਮੁੱਦਾ ਸੀ, ਉਸ ਟਾਈਮ ਕਈ ਲੋਕ ਜਿਹੜੇ ਸੀ ਬੜੇ ਹੈਰਾਨ ਪਰੇਸ਼ਾਨ ਸੀ। ਉਦੋਂ ਸੋਸ਼ਲ ਮੀਡੀਆ ਅਜੇ ਨਵਾਂ ਇੰਟਰੋਡਿਊਸ ਹੋ ਰਿਹਾ ਸੀਗਾ ਸਾਡੇ ਸਮਾਜ ਵਿੱਚ, ਅਤੇ ਜਦੋਂ ਉੱਥੋਂ ਫੋਟੋਆਂ ਅਸੀਂ ਪੋਸਟ ਕੀਤੀਆਂ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਂਸੀ ਦੇ ਖਿਲਾਫ਼ ਦੱਖਣ ਭਾਰਤ ਦੇ ਵਿੱਚ, ਤਾਮਿਲਨਾਡੂ ਅਤੇ ਹੋਰਨਾਂ ਥਾਵਾਂ ਦੇ ਉੱਤੇ ਪ੍ਰੋਟੈਸਟ ਹੋ ਰਹੇ ਨੇ, ਤਾਂ ਲੋਕਾਂ ਨੂੰ ਬੜੀ ਹੈਰਾਨੀ ਸੀ। ਪਰ ਉਹ ਸਾਡੇ
ਬੰਦਿਆਂ ਦੀ ਸਾਡੀ ਟੀਮ ਦੀ ਮਿਹਨਤ ਆ ਤੋ ਬੇਸ਼ੱਕ ਬੜੀਆਂ ਔਖ ਭਰੀਆਂ ਰਾਹਾਂ ਨੇ ਪਰ ਸਾਰੇ ਭਾਰਤ ਦੇ ਲੋਕਾਂ ਨੂੰ ਘੱਟੋ ਘੱਟ ਇਸ ਮਸਲੇ ਉੱਤੇ ਕਿ ਸਾਡੀਆਂ ਬੋਲੀਆਂ ਸਾਡੇ ਧਰਮ ਸਾਡੇ ਸੱਭਿਆਚਾਰ ਖਤਰੇ 'ਚ ਆ ਅਤੇ ਆਓ ਰਲ ਮੁਲ ਕੇ ਇਸ ਹਿੰਦੂ ਕੱਟੜਵਾਦ ਦਾ ਹਿੰਦੂ ਫਾਸੀਵਾਦ ਦਾ ਜਿਹੜਾ ਹੈਗਾ ਡੱਟ ਕੇ ਵਿਰੋਧ ਕਰੀਏ ਉਹ ਲੱਗੇ ਹੋਏ ਆ ਪਰ ਅਸਲੀ ਗੱਲ ਇਹ ਹੈਗੀ ਆ ਕਿ ਜੰਗ ਹੈ ਬੜੀ ਕਸੂਤੀ ਜਿਹੜੀ ਜੰਗ ਦੇ ਵਿੱਚ 50% ਆਪਦੇ ਦੁਸ਼ਮਣ ਨਾਲ ਲੜਨਾ ਹੋਵੇ ਅਤੇ 50% ਆਪਦੇ ਭਾਈਚਾਰੇ ਨਾਲ ਲੜਨਾ ਹੋਵੇ ਉਹਨੂੰ ਸਮਝਾਉਣ ਦੇ ਉੱਤੇ ਕਿ ਆਪਾਂ ਠੀਕ ਲੜ ਰਹੇ ਹਾਂ ਆਪਣੀ ਬੋਲੀ ਆਪਣਾ ਧਰਮ ਖਤਰੇ 'ਚ ਆ ਅਤੇ ਇਹੋ ਜਿਹੇ ਮਾਹੌਲ ਦੇ ਵਿੱਚ ਸਭ ਤੋਂ ਔਖ ਭਰੀ ਸਥਿਤੀ ਸਾਡੇ ਲਈ ਉਹ ਲੋਕ ਪੈਦਾ ਕਰਦੇ ਆ ਜਿਹੜੇ ਭਾਰਤੀ ਮੁੱਖ ਧਾਰਾ ਨੂੰ ਮੱਥਾ ਟੇਕੀ ਬੈਠੇ ਆ ਜਿੰਨੇ ਭਾਰਤ ਦੇ ਸਿਸਟਮ 'ਚ ਯਕੀਨ ਰੱਖਦੇ ਆ ਲੀਡਰ ਨੇ ਸਿਆਸੀ ਦਲ ਨੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਇਹਨਾਂ ਸਾਰਿਆਂ ਦੇ ਮਨ ਦੇ ਵਿੱਚ ਪੰਥ ਪ੍ਰਸਤ ਲੋਕਾਂ ਦੇ ਲਈ ਪੰਜਾਬ ਲਈ ਲੜਦੇ ਲੋਕਾਂ ਦੇ ਲਈ ਜਿਹੜਾ ਵਿਰੋਧੀ ਭਾਵ ਆ ਨਾ ਉਹ ਬੜਾ ਤੰਗ ਕਰਦਾ ਇਹਨਾਂ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਕਿ ਭਾਈ ਬਲਵਿੰਦਰ ਸਿੰਘ ਜਟਾਣੇ ਵਰਗੇ ਜਾਂ ਭਾਈ ਗਿਆਨ ਸਿੰਘ ਲੀਲ ਭਾਈ ਹਰਮਿੰਦਰ ਸਿੰਘ ਲੀਲ ਵਰਗਿਆਂ ਨੇ ਕੀ ਕੰਟਰੀਬਿਊਟ ਕੀਤਾ ਜੇ ਇਹ ਸੂਰਮੇ ਆਪਦੀ ਜਾਨ ਤਲੀ 'ਤੇ ਧਰ ਕੇ ਸਿਰ ਲੈਣਾ ਜਾਂ ਸਿਰ ਦੇ ਦੇਣਾ ਪਰ ਪੰਜਾਬ ਦੇ ਪਾਣੀ ਨਹੀਂ ਜਾਣ ਦੇਣੇ ਜੇ ਇਹ ਗੱਲ ਇਹ ਨਾ ਕਰਦੇ ਤਾਂ ਅੱਜ ਹਾਲਾਤ ਹੋਰ ਹੋਣੇ ਸੀ ਇੱਕ ਪਾਸੇ ਮਾਹਿਰ ਜਿਹੜੇ ਨੇ ਉਹ ਗੱਜ ਵੱਜ ਕੇ ਕਹਿ ਰਹੇ ਨੇ ਕਿ ਜਿੰਨਾ ਪੰਜਾਬ ਦਾ ਪਾਣੀ ਜਿਵੇਂ ਹੁਣ ਲੁੱਟਿਆ ਜਾ ਰਿਹਾ ਜੇ ਇਹਨੂੰ ਨਾ ਰੋਕਿਆ ਤਾਂ ਆਉਣ ਵਾਲੇ 15-20 ਸਾਲਾਂ ਤੋਂ ਬਾਅਦ ਪੰਜਾਬ ਰੇਗਿਸਤਾਨ ਬਣ ਜਾਣਾ ਅਤੇ ਜਿਹੜਾ ਸਾਡਾ ਦੁਸ਼ਮਣ ਆ ਉਹ ਕਹਿੰਦਾ ਮੇਰੇ ਤੋਂ ਇੰਨਾ ਟਾਈਮ ਸਬਰ ਨਹੀਂ ਹੁੰਦਾ ਮੈਂ ਤਾਂ 2-3 ਸਾਲ ਦੇ ਵਿੱਚ ਇਹਨੂੰ ਬੰਜਰ ਬਣਾਉਣਾ ਇਸ ਕਰਕੇ ਉਹ ਪੰਜਾਬ ਦੇ ਪਾਣੀ ਲੁੱਟਣ ਦੇ ਲਈ ਹੋਰ ਜ਼ਿਆਦਾ ਕਾਹਲ 'ਚ ਪਿਆ ਹੋਇਆ ਕਿ ਛੇਤੀ ਮੈਨੂੰ ਦਿਓ ਜੀ ਹੁਣ ਇਸ ਸਥਿਤੀ ਵਿੱਚ ਪੰਜਾਬ ਦਾ ਸਿਆਸਤਦਾਨ ਅੱਜ ਵੀ ਨਹੀਂ ਸਮਝ ਰਿਹਾ ਕਿ ਗੰਨ ਚੱਕਣ ਵਾਲੇ ਸੂਰਮਿਆਂ ਨੇ ਇਹ ਟਾਈਮ ਨਘਾਤਾ ਨਹੀਂ ਆਹ ਜਿਹੜਾ ਭਾਣਾ ਹੁਣ ਵਾਪਰ ਰਿਹਾ ਇਹ 15-20 ਸਾਲ ਪਹਿਲਾਂ ਵਾਪਰ ਜਾਣਾ ਸੀ ਜੇ ਪੰਜਾਬ ਦੇ ਵਿੱਚ SYNR ਬਣ ਜਾਂਦੀ 1995 ਤੱਕ ਪਾਣੀ ਵਗਣ ਲੱਗ ਜਾਣਾ ਸੀ ਵਿੱਚ ਦੀ ਇਹ ਉਹਨਾਂ ਸੂਰਮਿਆਂ ਦੀ ਸ਼ਹਾਦਤ ਨੂੰ ਸਲਾਮ ਆ ਵੱਡੇ ਵੀਰਾਂ ਦੀ ਨੂੰ ਜਿਨ੍ਹਾਂ ਨੇ ਸੀਸ ਤਲੀ 'ਤੇ ਧਰ ਕੇ ਜੰਗ ਲੜੀ ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਭਾਰਤੀ ਮੁੱਖ ਧਾਰਾ ਨੂੰ ਮੱਥਾ ਟੇਕੀ ਬੈਠੇ ਕਿਸੇ ਬੰਦੇ 'ਤੇ ਯਕੀਨ ਨਾ ਕਰਿਓ ਆਹ ਜਿਹੜੇ ਹਿੰਦੂ ਕੱਟੜਪੰਥੀ ਨਿੱਤ ਪੰਥ ਪ੍ਰਸਤ ਲੋਕਾਂ ਨੂੰ ਮਾੜਾ ਚੰਗਾ ਬੋਲਦੇ ਆ ਇਹਨਾਂ ਤੋਂ ਵੀ ਕੋਈ ਆਸ ਨਾ ਰੱਖਿਓ ਉਸ ਸੱਚੇ ਪਾਤਸ਼ਾਹ 'ਤੇ ਓਟ ਆਸਰਾ ਰੱਖ ਕੇ ਆਪਦੇ ਅੰਦਰ ਉਹ ਸ਼ਕਤੀ ਪੈਦਾ ਕਰੋ ਇੱਕ 300 ਫਿਲਮ ਆਈ ਆ ਹੋਲੀਵੁੱਡ ਤੋਂ ਬੜੀ ਮਸ਼ਹੂਰ ਫਿਲਮ ਆ ਜਿਹਦੇ ਵਿੱਚ ਯੋਧੇ ਜਿਹੜੇ ਨੇ ਉਹਨਾਂ ਕੋਲ ਦੁਸ਼ਮਣ ਜਿਹੜਾ ਉਹਦੇ ਦੂਤ ਆਉਂਦੇ ਆ ਅਤੇ ਉਹਨੂੰ ਕਹਿੰਦੇ ਨੇ ਵੀ ਸਾਡਾ ਬਾਦਸ਼ਾਹ ਬੜਾ ਦਿਆਲੂ ਹੈ ਅਤੇ ਤੈਨੂੰ ਬਖਸ਼ ਦੂਗਾ ਪਰ ਤੂੰ ਸਾਨੂੰ 2 ਚੀਜ਼ਾਂ ਦੇ ਦੇ ਉਹ ਪੁੱਛਦਾ ਜਿਹੜਾ ਯੋਧਾ ਉਹਦੇ ਮਗਰ ਸਾਰੇ ਖੜ੍ਹੇ ਆ ਉਹਦੇ ਨਾਲ ਦੇ ਸਿਪਾਹੀ 300-300 ਬੰਦਾ ਕਹਿੰਦਾ ਜੀ ਕੀ ਚਾਹੀਦਾ ਕਹਿੰਦਾ ਬਸ ਪਾਣੀ ਅਤੇ ਧਰਤੀ ਪਾਣੀ ਛੱਡ ਕੇ ਧਰਤੀ ਛੱਡ ਕੇ ਪਾਸੇ ਹੋ ਜਾਓ ਅਸੀਂ ਤੁਹਾਨੂੰ ਬਖਸ਼ ਦੇਵਾਂਗੇ ਅਤੇ ਉਹਦੀ ਹੈੱਕ ਦੇ ਉੱਤੇ ਲੱਤ ਮਾਰ ਕੇ ਉਹਨੂੰ ਖੂਹ 'ਚ ਸੁੱਟ ਦਿੰਦਾ ਅਤੇ ਕਹਿੰਦਾ ਬਥੇਰਾ ਪਾਣੀ ਆ ਹੇਠਾਂ ਤੈਨੂੰ ਦਿੰਦਾ ਪਾਣੀ ਅਤੇ ਧਰਤੀ ਇਹੀ ਵੰਗਾਰ ਇਹੀ ਲਲਕਾਰ ਪੰਜਾਬ ਦੀ ਧਰਤੀ ਤੋਂ ਸਾਨੂੰ ਦੁਨੀਆ ਨੂੰ ਦੇਣੀ ਪਊਗੀ ਕਿ ਪੰਜਾਬ ਦੇ ਪਾਣੀ ਜਿਹੜੇ ਪਹਿਲਾਂ ਲੁੱਟੇ ਗਏ ਅਸੀਂ ਤਾਂ ਉਹਦਾ ਮੁਆਵਜ਼ਾ ਭਾਲਦੇ ਹਾਂ ਤੁਸੀਂ ਕਿੱਥੇ ਉੱਥੇ ਹੋਰ ਭਾਲਦੇ ਫਿਰਦੇ ਇਹ ਉਹ ਪੰਜਾਬ ਆ ਜਿੱਥੇ ਸਗੇ ਭਰਾ ਦਾ ਗਾਟਾ ਲਾਉਣ ਲੱਗਿਆਂ ਕਿਰਕ ਨਹੀਂ ਕਰਦੇ ਬਗਾਨੇ ਪੁੱਤ ਇੱਥੇ ਪੰਜਾਬ ਦੇ ਪਾਣੀ ਲੁੱਟਣ ਦੀਆਂ ਜਿਹੜੀਆਂ ਵਿਉਂਤਾਂ ਬਣਾ ਰਹੇ ਨੇ ਇਹਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਸਾਡੀ ਸਾਰਾ ਅਗਰ ਨੂੰ ਹੱਥ ਪਾਉਂਗੇ ਨਾ ਤਾਂ ਅਸੀਂ ਵੀ ਖੈਰ ਨਹੀਂ ਕਰਨੀ ਇਹਨੂੰ ਖਾੜਕੂਵਾਦ ਕਹਿ ਲਿਆ ਜਾਵੇ ਇਹਨੂੰ ਖਾਲਿਸਤਾਨ ਦੀ ਜੰਗ ਕਹਿ ਲਿਆ ਜਾਵੇ ਇਹਨੂੰ ਪੰਜਾਬ ਦੇ ਹੱਕਾਂ ਦੀ ਜੰਗ ਕਹਿ ਲਿਆ ਜਾਵੇ ਇਹਨੂੰ ਜੋ ਮਰਜ਼ੀ ਨਾਂ ਦੇ ਲਿਆ ਜਾਵੇ ਕਿਉਂਕਿ ਅਸੀਂ ਇਹ ਗੱਲ ਜਾਣਦੇ ਹਾਂ ਕਿ ਪੰਜਾਬ ਤਾਂ ਕੀ ਸਾਰੇ ਭਾਰਤ ਦੇ ਵਿੱਚ ਜਿਸ ਵੀ ਲੋਕਾਂ ਦੇ ਸਮੂਹ ਨੂੰ ਦਬਾਉਣਾ ਹੁੰਦਾ ਝਟਕਾਉਣਾ ਹੁੰਦਾ ਉਹਨੂੰ ਦਿੱਲੀ ਅਤੇ ਨਾਗਪੁਰ ਵਾਲੇ 2-3 ਅੱਖਰਾਂ ਨਾਲ ਕਾਬੂ ਕਰਦੇ ਆ ਸਾਰੀ ਖੇਡ ਨੂੰ ਇੱਕ ਤਾਂ ਕਹਿਣਗੇ ਜੀ ਸਮੁੱਚੇ ਭਾਰਤੀਆਂ ਦੀ ਸਮੂਹਕ ਭਾਵਨਾ ਅਨੁਸਾਰ ਇਹ ਕੰਮ ਕਰਨਾ ਪੈਣਾ ਜਿਵੇਂ ਅਫਜ਼ਲ ਗੁਰੂ ਨੂੰ ਫਾਂਸੀ ਦੇਣੀ ਸੀ ਕਹਿੰਦੇ ਕੋਈ ਦੋਸ਼ ਦਾਸ ਤਾਂ ਨਹੀਂ ਲੱਗਦਾ ਪਰ ਸਾਰੇ ਭਾਰਤ ਦੀ ਸਮੂਹਕ ਭਾਵਨਾ ਨੂੰ ਸ਼ਾਂਤ ਕਰਨ ਲਈ ਆਪਾਂ ਨੂੰ ਇਹਨੂੰ ਫਾਹੇ ਟੰਗਣਾ ਪੈਣਾ ਬੰਦਾ ਫਾਹੇ ਟੰਗਤਾ ਸਮੂਹਕ ਭਾਵਨਾ ਇਵੇਂ ਹੀ ਇੱਕ ਅੱਖਰ ਇਹਨਾਂ ਨੇ ਹੋਰ ਕੱਢਿਆ ਹੋਇਆ ਉਹ ਹੈਗਾ ਰਾਸ਼ਟਰ ਹਿੱਤ ਕਿ ਜੀ ਰਾਸ਼ਟਰ ਦੇ ਹਿੱਤ ਵਿੱਚ ਆਹ ਕੰਮ ਕਰਨਾ ਪੈ ਗਿਆ ਇਵੇਂ ਹੀ ਹੁਣ ਕਹਿ ਦੇਣਗੇ
कि सारे भारत की समूहक भावनावां ते सारे राष्ट्र हित दे विच सानू पंजाब दे पाणी लुटणे पैणे है। ते जिहड़े बंदे पंजाब दे हक्कां दे राखे होणगे उहनां नूं फिर कहणगे एकता ते अखंडता दे बैरी। सो असी बिल्कुल पंजाब दे जिहड़े धीआं पुत्त वां सानू देश की एकता ते अखंडता दे दुश्मण कह के तुहाडा डंग सरदा उह कह लो, तुहानू खालिस्तानी कह के डंग सरदा उह कह लो, तुहानू पाकिस्तान दे पिट्ठू ISI दे एजेंट जिहड़ा भी कुछ कह के डंग सरदा सार लो, पर पंजाब दे पुत आप दे पाणियां दी राखी लई किसी भी हद तक जाणगे। पंजाब दे पाणियां नू लांबू लाउणे आ नहीं लाउणे इह तुहाडी खुशी आ। असी तां इही बेनती करांगे कि जे अग नाल खेडोगे तां फिर हत्थ तुहाडे भी सड़नगे, यही पंजाब दा कहना। पंजाब दे पाणियां दे उपर और पंजाबी भाषा दे उपर असी गलबात कीती है सरदार सरबजीत सिंह घुमान दे नाल। आने वाले समय दे विच इस तरह दीयां शख्सियतां नूं लैके आपदे सन्मुख हुंदे रहांगे। धन्नवाद। ताज़ा खबरां ते नवीयां जानकारी भरपूर वीडियोस देखण वास्ते सबसक्राइब करो साडा यूट्यूब चैनल सुरखाब टीवी। जेकर तुसी इस वीडियो नूं फेसबुक उत्ते देख रहे हो तां साडा फेसबुक पेज रहमत टीवी भी लाइक ते फॉलो कर लो।